जस्ट टीवी देख रहे हो तुसीं, मैं के पी सिंह तुहाडा स्वागत करता हां। भारत में औरतां किन्नियां सुरक्षित हैगियां किन्नियां नहीं, यह सवाल वार वार गूंजता रहा। तो इस सवाल से सियासत भी खूब हुई है, तो सियासत ने औरतों की सुरक्षा लिखी किया है, औरतों की हिस्सेदारी लिखी किया है, औरतों की सशक्तिकरण लिखी किया है, एक वक्रा सवाल है। पर हुण एक सवाल सामने आया, एक सर्वे होया, सर्वेखण होया लंडन तो, एक सर्वेखण सामने आया तो उस सर्वेखण के भारत को अव्वल दर्जा दिता गया। यह पर शर्मसार करने वाला दर्जा हैगा कि भारत में औरतां असुरक्षित है। दुनिया भर का शर्मसार करने वाला यह आंकड़ा जिहड़ा वह भारत के सामने रख दिता गया। पर सवाल असं यही पुछांगे, सर्वे च किन्ना सच? औरतों लई खतरा है, अज बहस क्यों कर रहे हैं? औरतों लई खतरा इसलिए बहस कर रहे हैं, दुनिया भर में औरतों लई सब तो खतरनाक मुल्क ऐलाना गया भारत। लंडन के अदारे थॉमसन राइटर्स फाउंडेशन के सर्वेखण भारत को नंबर वन दस्या गया। यूएन के मैंबर 193 मुल्कों बारे 548 माहिरां की राय से यह सर्वेखण आधारित है। 6 वख-वख मुद्दों के आधार से यह राय मंगी गई थी, उस तो बाद नतीजा कढ़िया गया। सभ्याचारक रवायतां, जिनसी शोषण, सेहत सहूलतां, वितकरा, घरेलू हिंसा, कुटमार अते मनुखी तस्करी का मुद्दा इस विच अहम रहा। 2011 विच इसे तरीके हुए सर्वेखण च भारत चौथे अते पाकिस्तान तीजे थां ते सी। 2018 विच भारत ने अफगानिस्तान, सीरिया, सोमालिया अते सऊदी अरब नूं भी पिछे छड्ड दित्ता, यह सर्वेखण कह रहा है। 2011 के मुकाबले भारत में औरतों लई हालात सुधरन की थां होर ज़्यादा बदतर होए, यह भी सर्वेखण कह रहा। अही सवाल एक ही पुछांगे कि दुनिया भर में औरतों लई भारत सब तो असुरक्षित मुल्क है, इस सवाल पर चर्चा करांगे। खास पैनल साडे मौजूद है स्टूडियो के, हम तारुफ करा रहे हैं डॉक्टर प्रेम राजपूत, जिन्होंने औरतों के शक्तिकरण के लिए बहुत काम किया है, वूमन इशू एक्सपर्ट के तौर पर साडे मौजूद रहेंगे। डॉक्टर प्रेम राजपूत तुहाडा बहुत स्वागत है। जगमोहन सिंह पट्टी सीनियर वकील दे वजो साडे नाल इत्थे पहुंचे हैगे आ, ते इन्हां तों समझण दी कोशिश करांगे कि कानूनी पहलू है की कुछ कहिंदा है क्या जदों औरतों की गल हुंदी है। पट्टी साहब तुहाडा बहुत स्वागत है। मालविंदर सिंह कंग भारतीय जनता पार्टी तों ने, केवल टिकरा कांग्रेस तों ने, जसदेव सिंह आम आदमी पार्टी तों ने, सारे मेहमानां दा बहुत स्वागत करदे हां। ते सब तों पहला सवाल मालविंदर सिंह कंग तुहानूं करना चाहूंगा। मालविंदर सिंह कंग, ये रिपोर्ट है जिहड़ी सर्वे है, सच है? के पी जी, बड़ा सही सवाल तुसीं कीता। ये जिहड़ी अज सवेर दी सुर्खियां बनी है अखबारां दी, ये रिपोर्ट थॉमसन रेटर दी जिहड़ी रिपोर्ट है, इहदे ते अज सवेरे नेशनल मीडिया इंचार्ज ने भी साडे प्रेस कॉन्फ्रेंस कीती है दिल्ली, और मैं भी तुहानूं दसना चाहुंदा तुहाडे दर्शकां नूं, किते ना किते इहदे ते सवालिया निशान खड़े हुंदे आ। नंबर एक, 500 कुछ लोग किसे मुल्क दे बारे कितना राय दे सकदे आ, नंबर एक। नंबर दो, क्या असी सारा ही पैनल बड़े बुद्धिजीवी लोग, मैडम पाम राजू तो मेरे तो टीचर भी रहे पंजाब यूनिवर्सिटी, यह जो बुद्धिजीवी लोग, क्या वाकई भारत की स्थिति सीरिया तो बदतर है? ये मैं नहीं लगता भी ये किते ना किते ये जी रिपोर्ट आई है ये बिल्कुल। चलो मैंने दसो मालूम सिंह, मैं थोड़े सवाल तैयार हाँ। तुम कहने भी असं सीरिया तो बदतर हाँ, सोमालिया तो बदतर हाँ, अफगानिस्तान तो हाँ, पाकिस्तान तो हाँ, तुहाडे मुताबिक भारत को किन्ना नंबर मिलना चाहिए? नहीं नहीं, नंबर देने वाला मैं मेरी मालविंदर सिंह कंग, मैं सवाल तो सीधा कर रहा हूं। मालविंदर सिंह कंग, मेरा सवाल फिर दोबारा सुनो तुम, इस तो पहला जो सर्वे होया सीगा जदों कांग्रेस की गवर्नमेंट सी उदों भारत चौथे नंबर से सी, वो सर्वे सही सी? अगर अमेरिका ना कंपेयर करिए, जिहड़ी FBI दी रिपोर्ट अमेरिका दी, उत्थे वूमेन्स दे 40% 100 दे मुकाबले 40 वूमेन्स दे अत्याचार, जिवें डोमेस्टिक वायलेंस होया, रेप होया, और भारत च 6.3 है। मतलब जो कांग्रेस टाइम से रिपोर्ट आई गलत सी? मैं ये कह रहा, तुसी खुद ही गल कर रहे हो, 10 विच नहीं है भारत, मेनू नहीं पता। मैं देखो आज दे संदर्भ च गल करो केपी जी, बड़ा संजीदा विषय लिया है तुसी। एक गल बड़ी ईमानदारी ना और जिम्मेवारी ना मैं मनन नु तैयार है, वूमन दे प्रति साडे मुल्क च बहुत ज्यादा अत्याचार है। ईवन जिहड़े शहर च असीं बैठे हां, मॉडर्न शहर है इस मुल्क दा, इत्थे भी रोज दीआं घटनावां, सानूं शर्म होनी चाहीदी है ना, शर्म शर्म सानूं करदा होनी चाहीदी है। केवल चिंगरा, केड़ी रिपोर्ट सही है तुहाडे वेले जां हुण?
देखे ये रिपोर्ट तो ठीक हैगी, ये भी ठीक है तो वह भी ठीक सी। हाँ। लेकिन मैं एक चीज़ दसना चाहवागा, उस टाइम मोदी जी ने बड़े बड़े टीवी के उत्ते भाषण दिते सी, बहुत हुआ महिला परिवार, अब की बार मोदी सरकार, ये भी इन्हों का ही भाषण सीगा जो वो रिपोर्ट आई सी। उस तो बाद निर्भया कांड भी ते वो दूजे भी उहदे उत्ते मोदी जी ने बड़ी वड्डी सियासत की सीगी और वोट लैन लई लोकां तों अपने अपने आप नूं तब्दील करवाण वास्ते बहुत वड्डे वड्डे नारे दित्ते सीगे। वो कल्ले क्राइम दे उपर नहीं, होर भी बड़े बड़े नारे दिते सी, एक एक रिपोर्ट और एक एक चीज चुक के पूरे मैनीफेस्टो दे अंदर जिन्नियां गल्लां कहियां गईयां सी अज ओ सारियां गल्लां यू टर्न दे विच साबित हो चुकियां। जिहड़ी गल्लां इन्हां ने उस टाइम कहियां सी, केवल डिंगरा, केवल डिंगरा, ठीक है तुसीं सियासत कर लियो आपदी। इह तां बहुत एजेंसियां कह रहियां कि एजेंडा इह भारतीय जनता पार्टी के खिलाफ एजेंडा चलाया जा रहा। देखो मैं तुम्हें एक गल कह रहा, तुम इन्हों बिल्कुल मलविंदर जी ने पहला पूछ लिया कि वह वाली रिपोर्ट सही सी या यह वाली रिपोर्ट सही सी। मैं दोनों रिपोर्टा सही मान रहा क्योंकि वह भी रिपोर्ट सही सी, आंकड़े लगातार यानी कि यूपीए एनडीए दोनों नाकाम है ना, दोनों नाकाम है ना, यूपीए एनडीए दोनों नाकाम है। केवल टिंगरा, केवल टिंगरा, केवल टिंगरा, चार ते एक नंबर दी रिपोर्ट तो सही कह रहे हो, इंदा मतलब दोनों सरकारां नाकाम रहियां ना। अगर असी नाकाम सी ते लोगों ने इन्हां नूं चुन लिया क्योंकि इन्हां ने अच्छे दिनों दे वायदे कीते सी। इन्हां ने यह कहा सीगा कि बहुत होया महिला पर अत्याचार, अब की बार मोदी सरकार ने दोनों दोनों नाकाम रहे हो। ठीक है, हुण मोदी सरकार आ गई, हुण की कीता इन्हां ने। ठीक है, जस्टिस सिंह, जस्टिस मैं पूछना चाहना है। ठीक है, मैं तुहाडा सवाल लूंगा जस्टिस सिंह। आम आदमी पार्टी दा की टेक है? आम आदमी पार्टी दा टेक तो देखो इस वेले कोई असी डायरेक्टली तो किधरे मतलब ना, क्योंकि ना तो साढ़े को लॉ एंड ऑर्डर है दिल्ली दे विच। बट ये देखो एक गल नूं असी इग्नोर नहीं कर सकते कि इस वेले एक घंटे चार रेप हो रहे हैं पूरे देश, एंड जे अज की डेट च इत्थे कोई भी भावें बीजेपी के प्रवक्ता आके ये गल कंपेयर शुरू कर दें कि सीरिया नाल कंपेयर करना शुरू कर दें, यह भी बहुत मंदभागी गल है क्योंकि ये शो करता है कि ये कहना चाहते कि भी साड़ी गुलामी उन्होंने गुलामी नालों घट है। मतलब दिस इज मतलब इस चीज़ को ओन करना चाहिए कि हाँ असी साडे च बीमारी हैगी है एक, ठीक है, पढ़िया लिखिया औरतों भी फेस करनी पैंदी है, लेडीज जज बन गई, डॉक्टर बन गई, बट घर जाके अज भी देखा जाए तो एक बॉन्डेड लेबर ही होंगी है। उन घरे जांदियां तो हसबेंड भावें घट पढ़िया लिखा हो फिर भी वो उपर रोब झाड़ता है। सो इस वेले बहुत संजीदगी उपर विचार करने की लड़ है। जो हम रीसेंटली चंडीगढ़ वर्णिका कुंडू वाला होया की होया, देखो मुड़ के वो फादर भी ट्रांसफर करता, एक छोटे डिपार्टमेंट लगाता थोड़े टाइम बाद, क्यों मतलब एक अज की डेट के औरत खड़ी होकर अपने हक लिए भी जे लड़े, जे मैं कहना कि तुसी एफ आई आर जे जे कुड़ी का रेप सॉरी मतलब कुछ ओदी मोडेस्टी नू आउटरेज किया जाता है जो कंप्लेंट करे तो उन्हूं तो इनफैक्ट होर ज्यादा क्रिटिसाइज किया जाता है। अज भी ठीक है। जगमोहन सिंह पट्टी साहब, तुसी एक वकील के तौर पर इस रिपोर्ट को किस तरीके देखते हो? तो एक चीज़ होर नाल, जो केस कोर्ट की कचहरी अदालतों में जाते हैं दरीजा तो उत्थे पहुँचते हैं उत्थे केस किस तरीके नाल लए जाते हैं? दो सवाल है मेरे। जदों कोर्ट दे विच केस पहुँचता है उदों सब तो पहले यह देखा जाता है तफ्तीश की है, तफ्तीश जिहड़ी हुंदी है हमेशा डिफेक्टिव हुंदी है, हमेशा मैं ये गल कह रहा हमेशा हमेशा डिफेक्टिव हुंदी है क्योंकि उहदे विच पोलीटिकल इनफ्लुएंस जिहड़ा बहुत ज़्यादा हुंदा है और जिहड़ी विक्टिम हुंदी है जिहड़ियां साडियां भैणां जां औरतां जां जिहड़ियां भी जो भी हन किसी भी उम्र दे विच हन उह जदों भी इस किसी भी जिहड़ी है गैर मनुष्य करन दा बनदियां विशा बनदियां उहनां नूं इस तरह जलील किया जाता भी तुहाडी जरूरत किवें होगी कोर्ट दे विच आउण दी और तुसीं किवें खलोगियां, इस सारे दे पिछे पोलीटिकल कासा हुंदा और इस चीज़ की ताज़ा मिसाल जिहड़ी है ज़्यादा दूर नहीं मूर्थल रेप कांड जिहड़ा होया सीगा उहदी है जिहदे विच अज तक जिहड़ी पुलिस है उह किसे तरह भी कोई भी दोषी नामजद नहीं कर सकी। ऑफेंस होया और कन्फर्म है ऑफेंस होया, ऑफेंस होया कोर्ट दे विच केस चल रहा। ईवन जिहड़ी हरियाणा गवर्नमेंट की जिहड़ी सीगी महिला इस नूं इस दी इंचार्ज बनाई गई सीगी आई जी रैंक की, वह भी अपने आप को साबित करने के कांड होया और ये दोषी की ने मोस्टली केसेस दे विच पॉलिटिकल इन्फ्लुएंस है, पॉलिटिकल इन्फ्लुएंस मोस्टली नहीं 100% है। ये सर्वे 100% सही मानते हो तुसीं? ये सर्वे मुताबिक जिहड़ा मूर्थल कांड नूं जे सामने रखा जाए तो यह सर्वे बिल्कुल ठीक है। कल्ला मूर्थल कांड नूं अगे रख के ना आपां गल कर सकदे, आपां तां पूरे भारत की गल कर रहे, पूरे भारत दे विच किहो जिहे किन्ने मूर्थल कांड होए ने, ये कई लाइट च आंदे ने कई नहीं आंदे। चलो ठीक है, ते पैम राजपूत
ਮੈਨੂੰ ਲੱਗਦਾ ਕਿ ਤੁਹਾਡੀ ਰਾਏ ਵੱਖਰੀ ਹੋਊਗੀ ਇਸ ਪੂਰੇ ਮੁੱਦੇ 'ਤੇ। ਜਿਹੜਾ ਇਹ ਪੂਰਾ ਪੈਨਲ ਕਹਿ ਰਿਹਾ, ਮਹਾਰਾਜ ਸਿੰਘ ਕੰਗ ਆਪਣੀ ਸਰਕਾਰ ਦੇ ਬਾਰੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਉਹਨਾਂ ਦਾ ਰਾਜ ਇਸ ਵਕਤ ਇੰਡੀਆ ਦੇ ਵਿੱਚ ਚੱਲਦਾ ਪਿਆ ਹੈ। ਬਾਕੀ ਪੈਨਲ ਜਿਹੜੀ ਗੱਲ ਕਹਿ ਰਿਹਾ ਕਿ ਔਰਤਾਂ ਦੀ ਸਥਿਤੀ ਹੈ ਭਾਰਤ ਵਿੱਚ ਚੰਗੀ ਨਹੀਂ ਹੈ, ਕਿ ਇਸ ਸਰਵੇ ਦੇ ਮੁਤਾਬਕ ਔਰਤਾਂ ਦੀ ਸਥਿਤੀ ਵਾਕਈ ਚੰਗੀ ਨਹੀਂ ਹੈਗੀ, ਜਿਹੜੇ ਉਹਨਾਂ ਨੇ ਸਵਾਲ ਪੁੱਛੇ। ਦੇਖੋ ਜੀ, ਜਿੱਥੋਂ ਤੱਕ ਇਹ ਸਰਵੇ ਹੈ, ਇੱਕ ਸੋਸ਼ਲ ਸਾਇੰਟਿਸਟ ਹੋਣ ਦੇ ਨਾਤੇ ਮੈਂ ਕਹਾਂਗੀ ਕਿ ਇਸ ਸਰਵੇ ਦੀ ਸਾਰੀ ਮੈਥੋਡੋਲੋਜੀ ਗਲਤ ਹੈ। ਕਿ ਤੁਸੀਂ 548 ਲੋਕਾਂ ਨੂੰ ਸੋ ਕਾਲਡ ਐਕਸਪਰਟਸ, ਸਾਨੂੰ ਨਹੀਂ ਪਤਾ ਉਹ ਐਕਸਪਰਟ ਹੈ ਜਾਂ ਨਹੀਂ ਹੈ, ਉਹਦੇ 'ਚੋਂ ਹਿੰਦੁਸਤਾਨੀ ਕਿੰਨੇ ਹੈ, ਕਿੰਨਿਆਂ ਨੇ ਐਕਚੁਅਲੀ ਇੰਨੀ ਰਿਸਰਚ ਕੀਤੀ ਹੋਈ ਹੈ। ਮੈਂ ਮਤਲਬ 43 ਉਹਦੇ ਵਿੱਚੋਂ ਮਾਹਰ ਇਹੋ ਜਿਹੇ ਸੀ ਜਿਹੜੇ ਭਾਰਤ ਵਿੱਚ ਰਹਿ ਕੇ ਕੰਮ ਕਰਦੇ। ਮੈਂ ਉਹੀ ਕਹਿ ਰਹੀ ਹਾਂ ਨਾ ਜੀ ਕਿ ਕਿੰਨੇ ਕਿੰਨਿਆਂ 'ਚੋਂ ਆਦਿਵਾਸੀ ਇਲਾਕਿਆਂ 'ਚ ਗਏ ਨੇ, ਕਿੰਨਾ 'ਚ ਇਹਨਾਂ ਨੇ ਦਲਿਤ ਆਬਾਦੀਆਂ 'ਚ ਗਏ ਨੇ ਜਿੱਥੇ ਕੁਛ ਹੁੰਦਾ, ਉਹ ਉਸ ਵੱਲ ਛੱਡ ਦਿਓ। ਪਰ ਇੱਕ ਗਲੋਬਲ ਲੈਵਲ 'ਤੇ 550 ਦਾ ਇੱਕ ਲੈ ਕਰਕੇ ਉਹਨਾਂ ਦੇ ਵਿਊਜ਼ ਦੇ ਉੱਤੇ ਕਿਸੇ ਵੀ ਕੰਟਰੀ ਨੂੰ ਕਿਤੇ ਵੀ ਅੰਕੜੇ 'ਤੇ ਦੇਣਾ ਮੈਥੋਡੋਲੋਜੀਕਲੀ ਇਹ ਗਲਤ ਹੈ। ਪਹਿਲਾ ਸਵਾਲ ਮੇਰਾ ਫਿਰ ਇਹ ਕਹਿਣਾ ਵੀ 2011 'ਚ ਇੱਥੇ ਸੀ ਅਤੇ 2018 'ਚ ਇੱਥੇ ਹਾਂ, ਫਿਰ ਅਸੀਂ ਕੰਪੇਅਰ ਕਰੀਏ, ਮੈਂ 2011 ਵਾਲਾ ਵੀ ਚੈਲੰਜ ਕਰਦੀ ਹਾਂ ਅਤੇ 2018 ਵਾਲਾ ਵੀ ਚੈਲੰਜ ਕਰਦੀ ਹਾਂ। ਇਸ ਤਰ੍ਹਾਂ ਦੇ ਨਾਲ ਡਾਕਟਰ ਪੈਮ ਰਾਜਪੂਤ ਇਹ ਆਪਦੇ ਤਜਰਬੇ ਦੇ ਆਧਾਰ ਤੇ ਗੱਲ ਕਰ ਰਿਹਾ ਹੈ ਜਾਂ ਤੁਹਾਨੂੰ ਵੀ ਇਹ ਕਿਹਾ ਜਾਊਗਾ ਕਿ ਸਰਕਾਰ ਦੀ ਬੋਲੀ ਬੋਲਦੇ ਸੀ? ਮਾਫ ਕਰਨਾ, ਨਹੀਂ ਮੈਨੂੰ ਇੱਕ ਮਿੰਟ ਪੂਰੀ ਗੱਲ ਕਹਿਣਾ ਦਿਓ ਫਿਰ ਕਹਿਣਾ। ਇਸ ਪਿੱਛੇ ਮੈਂ ਜਿਹੜਾ ਇਹ ਸਾਰਾ ਮੈਥੋਡੋਲੋਜੀ ਹੈ ਉਹਨੂੰ ਕੁਐਸਚਨ ਕਰਦੇ ਹੋਏ ਤਾਂ ਮੈਂ ਕਿਹਾ ਸੀ ਇਸ ਰਿਪੋਰਟ ਨੂੰ ਬਹੁਤ ਪਹਿਲੂਆਂ ਤੇ ਦੇਖਣ ਦੀ ਜ਼ਰੂਰਤ ਹੈ। ਲੇਕਿਨ ਇਸ ਵੇਲੇ ਜਿਹੜੀ ਚਾਹੇ ਉਹ NCERB ਦੇ ਡਾਟਾ ਆ ਰਿਹਾ ਜਾਂ ਨਹੀਂ ਆ ਰਿਹਾ, ਫੈਕਟ ਇਹ ਹੈ ਕਿ ਸਾਡੀ ਜਿਹੜੀ ਔਰਤਾਂ ਦੇ ਅਗੇਂਸਟ ਵਾਇਲੈਂਸ ਹੋ ਰਹੀ ਹੈ ਉਹ ਸਥਿਤੀ ਬਦਤਰ ਹੋ ਗਈ ਹੈ। ਅਸੀਂ ਜੋ ਆਪਣੇ ਮੁਲਕ 'ਚ ਰਿਹਾ, ਇਹ ਸਰਵੇ ਗਲਤ ਹੈ ਪਰ ਸੱਚਾਈ ਹੈ। ਹਾਂ, ਸੱਚਾਈ 100% ਹੈ ਕਿ ਇਹ ਮੈਂ ਨਹੀਂ ਕਹਾਂਗੀ ਕਿ ਦੁਨੀਆ ਦੇ ਵਿੱਚ ਇਹਨੂੰ ਅੱਵਲ ਨੰਬਰ ਕਹਿਣਾ ਹੀ ਗਲਤ ਹੈ। ਅੱਵਲ ਅਸੀਂ ਕਹਿੰਦੇ ਚੰਗੇ ਸੈਂਸ 'ਚ ਕਿ ਅੱਵਲ ਆ ਗਿਆ। ਕਿੰਨੇ ਨੰਬਰ ਤੇ ਫਿਰ ਅਸੀਂ ਕਿੰਨੇ ਨੰਬਰ, ਤੁਸੀਂ ਦੱਸ ਦਿਓ, ਉਹ ਤਾਂ ਦੱਸਦੇ ਨਹੀਂ ਪਏ। ਇਹ ਨੰਬਰ ਡਾਕਟਰ ਪੈਮ ਨੂੰ ਤੁਹਾਡਾ ਇੰਨਾ ਤਜਰਬਾ ਹੈਗਾ, ਤੁਹਾਨੂੰ ਤਾਂ ਮੈਂ ਸਵਾਲ ਕਰ ਸਕਦਾ ਨਾ? ਮੈਂ ਕਹਿੰਦੀ ਹਾਂ ਕਿ ਇੱਕ ਔਰਤ ਨਾਲ ਵੀ ਵਾਇਲੈਂਸ ਹੋ ਰਹੀ ਹੋਏ ਤਾਂ ਉਹਨੂੰ, ਮੇਰਾ ਸਵਾਲ ਬਾਕੀ ਹੈਗਾ, ਛੋਟਾ ਬ੍ਰੇਕ ਲੈ, ਬ੍ਰੇਕ ਤੋਂ ਵਾਪਸ ਆਵਾਂਗੇ। ਮੇਰਾ ਸਵਾਲ ਬਾਕੀ ਹੈਗਾ, ਬ੍ਰੇਕ ਤੋਂ ਬਾਅਦ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗੇ। ਜੇ ਭਾਰਤ ਦੁਨੀਆ ਦੇ ਵਿੱਚ ਸਭ ਤੋਂ ਅਸੁਰੱਖਿਅਤ ਮੁਲਕ ਨਹੀਂ ਹੈਗਾ ਔਰਤਾਂ ਲਈ, ਤਾਂ ਫਿਰ ਭਾਰਤ ਕਿੰਨਵੇਂ ਨੰਬਰ 'ਤੇ ਆਉਂਦਾ? ਸਵਾਲ ਇਹ ਬਹੁਤ ਵੱਡਾ ਹੈਗਾ ਅਤੇ ਸਵਾਲ ਦਾ ਜਵਾਬ ਲੈਣਾ ਪੈਂਦਾ ਹੈਗਾ। ਸਰਵੇ 'ਚ ਕਿੰਨਾ ਸੱਚ ਹੈ ਇਹ ਇੱਕ ਵੱਖਰਾ ਸਵਾਲ ਹੈਗਾ, ਪਰ ਇਹ ਸਵਾਲ ਹੈ, ਪੁੱਛੂੰਗਾ ਜ਼ਰੂਰ। ਦੁਨੀਆ ਭਰ ਵਿੱਚ ਔਰਤਾਂ ਲਈ ਭਾਰਤ ਸਭ ਤੋਂ ਅਸੁਰੱਖਿਅਤ ਮੁਲਕ ਹੈ, ਇਸ ਸਵਾਲ 'ਤੇ ਅਸੀਂ ਚਰਚਾ ਕਰ ਰਹੇ ਹਾਂ ਅਤੇ ਖਾਸ ਪੈਨਲ ਸਾਡਾ ਮੌਜੂਦ ਹੈਗਾ ਜਗਮੋਹਨ ਪੱਟੀ। ਮੈਂ ਸਰਵੇ ਵਾਲਾ ਸਵਾਲ ਕੀਤਾ ਸੀ, ਤੁਸੀਂ ਉਸ ਸਵਾਲ ਦਾ ਜਵਾਬ ਨਹੀਂ ਦਿੱਤਾ ਮੈਨੂੰ। ਸਰਵੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਵੀ ਅਥੈਂਟਿਕ ਜਾਂ ਜੈਨੂਇਨ ਇਸ ਲਈ ਨਹੀਂ ਮੰਨਿਆ ਜਾ ਸਕਦਾ ਕਿਉਂਕਿ ਉਹਦਾ ਜਿਹੜਾ ਘਟਨਾਕ੍ਰਮ ਹੈ ਕ੍ਰਾਈਮ ਗ੍ਰਾਫ ਤੋਂ ਮਾਪਿਆ ਜਾਂਦਾ ਕਿਸੇ ਵੀ ਕੰਟਰੀ ਦਾ, ਔਰ ਜੇ ਕ੍ਰਾਈਮ ਗ੍ਰਾਫ ਅਪ ਹੋਵੇ, ਜਿਵੇਂ ਵਿਦੇਸ਼ੀ ਔਰਤਾਂ ਨਾਲ ਹੋਇਆ ਕਾਤੀਆ ਕਾਂਡ ਹੋਇਆ ਸੀਗਾ, SPS ਰਾਠੌਰ ਕਾਂਡ ਹੋਇਆ, ਜਾਂ ਕਈ ਜਗ੍ਹਾ 'ਤੇ ਮੈਂ ਨੇੜੇ ਦੀਆਂ ਐਗਜ਼ਾਮਪਲਾਂ ਇਸ ਲਈ ਦੇ ਰਿਹਾ ਹਰਿਆਣਾ ਪੰਜਾਬ ਦੀਆਂ ਵੀ ਜਿਹਦੇ ਵਿੱਚ ਲੋਕਾਂ ਨੂੰ ਇਹ ਪਤਾ, ਔਰ ਜੇ ਸਾਰੇ ਭਾਰਤ ਦਾ ਅੰਦਾਜ਼ਾ ਲਗਾਇਆ ਜਾਏ, ਸਾਰੇ ਭਾਰਤ ਦੇ ਅੰਕੜੇ ਇਕੱਠੇ ਕੀਤੇ ਜਾਣ, ਜਿਹੜੇ ਅੰਕੜੇ ਜਿਹੜੇ ਨੇ ਆਏ ਨੇ ਸਾਹਮਣੇ ਉਹਨਾਂ ਦੇ ਵਿੱਚ ਵੀ ਭਾਰਤ ਲੀਡ ਲੈ ਗਿਆ, ਜਿਹੜੇ ਅਨਰਿਪੋਰਟਿਡ ਅੰਕੜੇ ਨੇ ਉਹਨਾਂ ਦੇ ਬਾਰੇ ਇੱਕ ਕਿੰਤੂ ਹੈ ਔਰ ਪ੍ਰਸ਼ਨ ਚਿੰਨ੍ਹ ਹੈ, ਜਿਸ ਦਾ ਬਾਰੇ ਜਾਂ ਤਾਂ ਸਮੇਂ ਦੀ ਸਰਕਾਰ ਦੱਸ ਸਕਦੀ ਹੈ ਜਾਂ ਸਮੇਂ ਦੀ ਸਰਕਾਰ। ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਰਵੇ ਬਿਲਕੁਲ ਸਹੀ ਹੈ, ਔਰ ਦੂਜੀ ਚੀਜ਼ ਮੈਂ ਇਹ ਵੀ ਕਹਾਂਗਾ, ਇੱਕ ਵਾਰੀ ਮੈਂ ਇੱਕ ਫਿਕਸ਼ਨ ਪੜ੍ਹ ਰਿਹਾ ਸੀ, ਇਹ ਵਿਕਟ ਕੰਟਰੀ ਜਿਹਦੇ ਵਿੱਚ ਹਾਲਾਤ ਬਿਲਕੁਲ ਇੱਦਾਂ ਦੇ ਸੀ, ਅਗਰ ਉਹ ਵਿਕਟ ਕੰਟਰੀ ਇਸ ਵੇਲੇ ਨੰਬਰ 1 ਕੰਟਰੀ ਹੋ ਚੁੱਕਾ ਹੈ ਤਾਂ ਸਾਡੇ ਭਾਰਤ 'ਚ ਕੀ ਕਮੀ ਹੈ? ਜਿੱਥੇ ਗੁਰੂ ਨਾਨਕ ਸਾਹਿਬ ਨੇ ਆਖੀ ਕਿ ਅਸੀਂ ਸੋਖਿਓ ਮੰਦਾ ਆਖੀਏ ਜਿੱਤ ਜੰਮੇ ਰਾਜਾਨ, ਜੇ ਔਰਤ ਨੇ ਰਾਜਿਆਂ ਨੂੰ ਜਨਮ ਦਿੱਤਾ ਹੈ ਤਾਂ ਔਰਤ ਨਾਲ ਅਜਿਹੀ ਬਦਸਲੂਕੀ ਕਿਉਂ? ਠੀਕ, ਇਹ ਇੱਕ ਆਪਣੇ ਆਪ ਵਿੱਚ। ਡਾਕਟਰ ਪੈਮ ਰਾਜਪੂਤ, ਤੁਸੀਂ ਇਸ ਪੈਨਲ ਦੇ ਵਿੱਚ ਇਕੱਲੇ ਔਰਤ ਬੈਠੇ ਹੋ, ਇੱਥੇ ਔਰਤ ਪੈਨਲਿਸਟ ਹੋ ਤੁਸੀਂ, ਇਹ ਸਾਰੇ ਜਿਹੜੇ ਮਰਦ ਪ੍ਰਧਾਨ ਸਮਾਜ ਹੈ ਵਿੱਚ ਮੈਂ ਵੀ ਆਪਦੇ ਆਪ ਨੂੰ ਕਹਿੰਦਾ, ਇਹ ਮਾਲਵਿੰਦ ਸਿੰਘ ਕੰਗ ਇਹ ਗੱਲ ਨਹੀਂ ਕਹਿ ਸਕਦੇ, ਪਰ ਬਾਕੀ ਸਾਰੇ ਪੈਨਲਿਸਟ ਨੇ ਔਰਤਾਂ ਦੀ ਸਥਿਤੀ 'ਤੇ ਚਿੰਤਾ ਜਤਾਈ ਹੈ। ਤੁਸੀਂ ਵੀ ਚਿੰਤਾ ਕਹਿ ਸਕਦੇ ਮਲਵਿੰਦਰ, ਤੁਸੀਂ ਵੀ ਚਿੰਤਾ ਆਲਰੇਡੀ ਕਹਿ ਚੁੱਕਿਆ। ਦੇਖੋ KP ਜੀ, ਕੰਟਰਾਡਿਕਟ ਨਾ ਕਰੋ ਤੁਸੀਂ,
ਤੁਸੀਂ ਟਾਰਗੇਟ ਕਰਕੇ ਡਿਪੈਂਡ ਕਰ ਟਾਰਗੇਟ ਕਰ ਟਾਰਗੇਟ ਮੈਨੂੰ ਟਾਰਗੇਟ ਕਰਨ ਦੀ ਕੀ ਲੋੜ ਹੈ ਮੈਂ ਬੜੀ ਇਮਾਨਦਾਰੀ ਨਾਲ ਗੱਲ ਮੰਨੀ ਮੈਂ ਜਿਹੜੀ ਗੱਲ ਮੈਂ ਕਿਹਾ ਵੀ ਔਰਤਾਂ ਦੀ ਜਿਹੜੀ ਸਥਿਤੀ ਹੈ ਸਾਡੇ ਮੁਲਕ ਚਿੰਤਾਜਨਕ ਹੈ ਮੈਂ ਤੇ ਆਪਣੀ ਗੱਲ ਇੱਥੋਂ ਸ਼ੁਰੂ ਮੈਂ ਤਾਂ ਉਹ ਕਹਿ ਰਿਹਾ ਜਿਹੜੀ ਸਰਵੇ ਰਿਪੋਰਟ ਅੱਜ ਆਈ ਆ ਇਹਦੇ ਤੇ ਮੈਂ ਸਵਾਲ ਖੜੇ ਹਾਂ ਠੀਕ ਹੈ ਡਟ ਪੈਂ ਰਾਜਪੂਤ ਤੁਸੀਂ ਔਰਤ ਹੋਣ ਦੇ ਨਾਤੇ ਮੈਂ ਜਿਹੜਾ ਪਹਿਲੂ ਲੈ ਰਹੀ ਹਾਂ ਮੈਂ ਇਹ ਪਹਿਲੂ ਲੈ ਰਹੀ ਹਾਂ ਕਿ ਇਹ ਸਰਵੇ ਕਿਉਂ ਸਾਨੂੰ ਕਹਿ ਰਿਹਾ ਕਿ ਵੀ ਤੁਸੀਂ ਅਸੀਂ ਆਪ ਕਿਉਂ ਨਹੀਂ ਜਿਵੇਂ ਪੱਟੀ ਸਾਹਿਬ ਨੇ ਕਿਹਾ ਕਿ ਡਾਟਾ ਮੈਂ ਥੋੜਾ ਨਾਲ ਦੱਸ ਦਵਾਂ ਮੈਂ ਥੋੜਾ ਇਹ ਸਰਵੇ ਵਿੱਚ ਜਿਹੜਾ ਸਵਾਲ ਕੀਤਾ ਗਿਆ ਸੀਗਾ ਵੀ ਸਿਹਤ ਦੇ ਮਾਮਲੇ ਹਾਂ ਇਹ ਗੋਲੀ ਮਾਰ ਕੇ ਸਵਾਲ ਨੂੰ ਬਿਲਕੁਲ ਸਵਾਲ ਨੂੰ ਗੋਲੀ ਮਾਰੋ ਇਸ ਪਿੱਛੇ ਤੁਸੀਂ ਦੱਸੋ ਇਸ ਪਿੱਛੇ ਕਿ ਅੱਜ ਸਰਵੇ ਆ ਗਿਆ ਤੇ ਅਸੀਂ ਇੰਨੀ ਡਿਸਕਸ਼ਨ ਮੈਂ ਜਸ ਪੰਜਾਬੀ ਨੂੰ ਦੱਸ ਦਿਆਂਗੀ ਕਿ ਜਦੋਂ ਵੀ ਕੋਈ ਮੌਕਾ ਹੁੰਦਾ ਇਸ ਮੌਕੇ ਤੇ ਡਿਸਕਸ਼ਨ ਕਰਾਉਂਦੇ ਨੇ ਲੇਕਿਨ ਮੈਂ ਕਹਿੰਦੀ ਹਾਂ ਕਿ ਇਹ ਸਰਵੇ ਦੇ ਮੁਤਾਬਿਕ ਹਿੰਦੁਸਤਾਨ 1 ਨੰਬਰ ਤੇ ਹੈ ਜਾਂ 10 ਨੰਬਰ ਤੇ ਹੈ ਉਸ ਕਰਕੇ ਅਸੀਂ ਕਿਉਂ ਕਰ ਰਹੇ ਹਾਂ ਅਸੀਂ ਇਸ ਪੇ ਚੈੱਕ ਕਰੀਏ ਕਿ ਵਾਕਈ ਹਿੰਦੁਸਤਾਨ ਦੇ ਵਿੱਚ ਔਰਤਾਂ ਦੇ ਅਗੇਂਸਟ ਵਾਇਲੈਂਸ ਵੱਧ ਰਹੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ ਪੱਟੀ ਸਾਹਿਬ ਨੇ ਕੁਝ ਇੰਸਟੈਂਸਿਸ ਕਰਾਏ ਨੇ ਹੁਣ ਜਿਹੜਾ ਰੀਸੈਂਟ ਇੰਸੀਡੈਂਟ ਹੋਇਆ ਝਾਰਖੰਡ ਦਾ ਜਿਹੜੀਆਂ ਲੜਕੀਆਂ ਜਿਹੜੀਆਂ ਐਂਟੀ ਟ੍ਰੈਫਿਕਿੰਗ ਦੇ ਅਗੇਂਸਟ ਉਹ ਇੱਕ ਸਕੂਲ ਵਿੱਚ ਕੰਮ ਕਰ ਰਹੀਆਂ ਸੀ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਉਹ ਨਿਰਭਿਆ ਨਾਲੋਂ ਕਿਤੇ ਹੀ ਜ਼ਿਆਦਾ ਨੀਚੇ ਦਾ ਉਹ ਕੀਤਾ ਮਤਲਬ ਮੈਂ ਜਿਹੜੀ ਚੀਜ਼ ਮੇਰਾ ਐਂਗਲ ਹੋ ਰਿਹਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਜਿਹੜਾ ਹੈ ਕੰਨ ਖੜੇ ਹੋਣੇ ਚਾਹੀਦੇ ਕਿ ਸਾਡੇ ਸਮਾਜ ਵਿੱਚ ਕਿੰਨੀ ਜ਼ਿਆਦਾ ਹਿੰਸਾ ਵੱਧਦੀ ਜਾ ਰਹੀ ਹੈ ਰਿਪੋਰਟਡ ਵੀ ਹੈ ਤੇ ਬਹੁਤ ਜ਼ਿਆਦਾ ਨਹੀਂ ਰਿਪੋਰਟਡ ਵੀ ਹੈ ਡਟ ਪੈ ਅਮਰਜੀਤ ਤੁਸੀਂ ਮੈਂ ਹੀ ਗੱਲ ਕਹਿ ਰਿਹਾ ਇਕੱਲਾ ਹਿੰਸਾ ਦਾ ਮਾਮਲਾ ਨਹੀਂ ਹੈਗਾ ਅਸੀਂ 1 ਨੰਬਰ ਤੇ ਆ ਜਾਂ 4 ਇਕੱਲਾ ਹਿੰਸਾ ਦਾ ਮਾਮਲਾ ਨਹੀਂ ਹੈਗਾ ਜਿਹੜੇ 6 ਸਵਾਲ ਕੀਤੇ ਗਏ ਸੀ 6ਾਂ ਵਿੱਚੋਂ 3 ਚ ਭਾਰਤ ਨੰਬਰ 1 ਤੇ ਆ ਰਿਹਾ ਹੈ ਦੋਵਾਂ ਵਿੱਚ 3-3 ਨੰਬਰ ਤੇ ਹੈ ਸਵਾਲ ਇਹ ਕੀਤਾ ਗਿਆ ਸੀਗਾ ਕਿ ਡਾਕਟਰਾਂ ਦੀ ਕਾਬਲੀਅਤ ਤੇ ਗੰਭੀਰ ਬਿਮਾਰੀਆਂ HIV ਏਡਸ ਬਾਰੇ ਜਾਗਰੂਕਤਾ ਗਰਭਵਤੀ ਔਰਤਾਂ ਦੀ ਮੌਤ ਦੇ ਮਾਮਲੇ ਸਵਾਲ ਕੀਤੇ ਗਏ ਸੀ ਨਤੀਜੇ ਹੈ ਕਿ 4th ਨੰਬਰ ਤੇ ਭਾਰਤ ਹੈ ਇਹਦੇ ਵਿੱਚ ਔਰਤਾਂ ਨੂੰ ਜਾਗਰੂਕ ਕਿੰਨਾ ਕੀਤਾ ਜਾ ਰਿਹਾ ਮੈਂ ਆ ਰਿਹਾ ਮਾਲਿੰਦਰ ਕਾਂਗ ਆਰਥਿਕ ਸਰੋਤਾਂ ਤੱਕ ਪਹੁੰਚ ਦੀ ਗੱਲ ਕੀਤੀ ਗਈ ਹੈ ਰੋਜ਼ਗਾਰ ਦੇ ਮੌਕਿਆਂ ਦੀ ਗੱਲ ਕੀਤੀ ਗਈ ਹੈ ਸਿੱਖਿਆ ਲਈ ਬਰਾਬਰੀ ਦੇ ਮੌਕਿਆਂ ਦੀ ਗੱਲ ਕੀਤੀ ਗਈ ਹੈ ਉੱਥੇ ਭਾਰਤ 3 ਨੰਬਰ ਤੇ ਖੜਾ ਸਵਾਲ ਇਹ ਕੀਤਾ ਗਿਆ ਸਭਿਆਚਾਰ ਧਾਰਮਿਕ ਤੇ ਜਨਜਾਤੀ ਆਧਾਰਿਤ ਰਵਾਇਤਾਂ ਦੇ ਆਧਾਰ ਤੇ ਔਰਤਾਂ ਲਈ ਸਭ ਤੋਂ ਖਤਰਨਾਕ ਮੁਲਕ ਕਿਹੜਾ ਉਹਦੇ ਬਾਲ ਵਿਵਾਹ ਜਬਰਨ ਵਿਵਾਹ ਔਰਤਾਂ ਦੇ ਅੰਗ ਭੰਗ ਕਰਨ ਵਾਲੀਆਂ ਰਵਾਇਤਾਂ ਨੂੰ ਜਿਹੜੇ ਸਵਾਲ ਤੁਸੀਂ ਚੱਕ ਰਹੇ ਹੋ 1 ਨੰਬਰ ਤੇ ਉੱਥੇ ਇੰਡੀਆ ਦੱਸੋ ਹਜੇ ਵੀ ਆਪਾਂ ਇਸ ਸਰਵੇ ਨੂੰ ਗਲਤ ਕਹਿ ਰਹੇ ਮੈਂ ਇਹ ਨਹੀਂ ਕਹਿ ਰਹੀ ਮੈਂ ਪਹਿਲੀ ਗੱਲ ਇਹ ਕਹਿ ਰਹੀ ਹਾਂ ਮੈਂ ਰਿਪੀਟ ਕਰ ਰਹੀ ਹਾਂ ਕਿ ਇੱਕ ਕਿ ਸਰਵੇ ਕਰਕੇ ਸਾਨੂੰ ਕੰਸਰਨ ਨਹੀਂ ਐਕਸਪ੍ਰੈਸ ਕਰਨਾ ਚਾਹੀਦਾ ਆਤਮ ਮੰਥਨ ਕਰਨਾ ਪਊਗਾ ਔਰ ਇਹ ਡਿਬੇਟਾਂ ਨਾਲ ਨਹੀਂ ਜਿੰਨੀ ਦੇਰ ਸਰਕਾਰਾਂ ਔਰ ਪਬਲਿਕ ਜਿਹੜੀ ਹੈ ਉਹ ਨਹੀਂ ਉੱਠਦੀ ਇਸ ਇਸ਼ੂ ਦੇ ਉੱਤੇ ਆਪਣੀ ਆਵਾਜ਼ ਕਰਦੀ ਹੈ ਠੀਕ ਠੀਕ ਹੈ ਔਰ ਐਕਸ਼ਨ ਨਹੀਂ ਹੁੰਦਾ ਉਹਨੇ ਦਰਜ ਕੁਝ ਨਹੀਂ ਮਾਲਵਿੰਦਰ ਕਾਂਗ ਠੀਕ ਹੈ ਇਹਨਾਂ ਨੇ ਬਹੁਤ ਮਹੱਤਵਪੂਰਨ ਗੱਲ ਕੀਤੀ ਡਾਕਟਰ ਪੈਮ ਰਾਜਪੂਤ ਨੇ ਕਿ ਸਾਨੂੰ ਆਤਮ ਚਿੰਤਨ ਕਰਨਾ ਪਵੇਗਾ ਸਥਿਤੀ ਤਾਂ ਇੱਥੇ ਗੰਭੀਰ ਹੈ ਸਰਵੇ ਨੂੰ ਚਾਹੇ ਤੁਸੀਂ ਖਰਚ ਕਰ ਦਿਓ ਦੇਖੋ ਸਮਾਜਿਕ ਸੋਚ ਦੀ ਲੋੜ ਤੇ ਹੈਗੀ ਹੈ ਇਹ ਸਮਾਜ ਨਾਲ ਜੁੜਿਆ ਇਸ਼ੂ ਹੈ ਕਿਤੇ ਨਾ ਕਿਤੇ ਜਿਹੜੀ ਸਮਾਜ 'ਚ ਔਰਤਾਂ ਨੂੰ ਖਾਸ ਕਰ ਲੈ ਕੇ ਜਿਹੜਾ ਨਜ਼ਰੀਆ ਬਣਿਆ ਹੋਇਆ ਬਹੁਤ ਸਾਰੇ ਮਰਦ ਪ੍ਰਧਾਨ ਸਮਾਜ 'ਚ ਮੈਂ ਵੀ ਇਨਕਲੂਡ ਕਰ ਰਿਹਾ ਤੁਸੀਂ ਆਪਣੇ ਆਪ ਨੂੰ ਇਨਕਲੂਡ ਕੀਤਾ ਮੈਂ ਵੀ ਕਰ ਰਿਹਾ ਕਰਨਾ ਪਵੇਗਾ ਉਹ ਹੈ ਜਿਹੜੀ ਰਾਜਨੀਤਿਕ ਗੱਲ ਹੈ ਦੇਖੋ KP ਜੀ ਆਪਣੇ ਢੀਂਗਰਾ ਸਾਹਿਬ ਨੇ ਗੱਲ ਕੀਤੀ ਨਿਰਭਿਆ ਕਾਂਡ ਦੀ ਨਿਰਭਿਆ ਕਾਂਡ ਤੋਂ ਬਾਅਦ UPA ਦੀ ਸਰਕਾਰ ਸੀ 1000 ਕਰੋੜ ਦਾ ਇਹਨਾਂ ਨੇ ਬਜਟ ਰੱਖਿਆ 2013 'ਚ ਜਦੋਂ ਇਹਨਾਂ ਨੇ ਬਜਟ 14 'ਚ ਪੇਸ਼ ਕੀਤਾ ਤੇ 1 ਰੁਪਿਆ ਵੀ ਔਰਤਾਂ ਦੀ ਸਿਕਿਉਰਿਟੀ ਤੇ ਖਰਚ ਨਹੀਂ ਕੀਤਾ ਨੰਬਰ 1 ਨੰਬਰ 2 ਅੱਜ ਦੀ ਇੱਕ ਮਿੰਟ ਅੱਜ ਦੇ ਅਖਬਾਰਾਂ ਦੀਆਂ 2 ਸੁਰਖੀਆਂ ਇੱਕ ਤੇ ਜਿਹੜੀ ਤੁਹਾਡੀ ਰਿਪੋਰਟ ਹੈ ਇਹ ਤੱਥਹੀਨ ਹੈ ਇਹਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ ਨੰਬਰ 1 ਇਹ ਸਰਕਾਰ ਖਰਚ ਕਰ ਰਹੀ ਹੈ ਤੁਹਾਡੇ ਵਿਰੋਧੀ ਪਾਰਟੀਆਂ ਨਹੀਂ ਕਰ ਰਹੀ ਰਾਹੁਲ ਗਾਂਧੀ ਜੀ ਨੂੰ ਆਦਤ ਹੈ ਬਿਨਾਂ ਫੈਕਟ ਤੋਂ ਗੱਲ ਕਰਨ ਦੀ ਉਹਨਾਂ ਨੇ ਇੱਕ ਟਵੀਟ ਕੀਤਾ ਅੱਜ ਤੱਕ ਖਬਰ ਹੋਰ ਵੀ ਬੜੀ ਵਧੀਆ ਲੱਗੀ ਸੀ ਜਿਹੜਾ ਮਾਲਿਆ 2011 'ਚ ਪ੍ਰਧਾਨ ਮੰਤਰੀ ਜੀ ਨੂੰ ਧੰਨਵਾਦ ਕਰਦਾ ਹੈ ਕਾਂਗਰਸ ਦੇ ਪ੍ਰਧਾਨ ਮੰਤਰੀ ਜੀ ਨੂੰ 500 ਕਰੋੜ ਰੁਪਇਆ ਦੇਣ 550 ਕਰੋੜ ਰੁਪਇਆ ਤੁਸੀਂ ਮੈਨੂੰ ਦੇ ਦਿੱਤਾ ਧੰਨਵਾਦ ਅੱਜ ਉਹ ਵਿਚਾਰਗੀ ਪ੍ਰਗਟ ਕਰ ਰਿਹਾ ਹੈ ਰੋ ਰਿਹਾ ਹੈ ਵੀ ਮੈਨੂੰ ਪੋਸਟਰ ਮੈਂ ਕੈਲੰਡਰ ਛਾਪ ਛੱਡੋ ਮਾਲਿਆ ਬਾਰੇ ਛੱਡੋ ਨਾ ਫਿਰ ਮਰਦ ਪ੍ਰਧਾਨ ਸਮਾਜ ਦੀ ਗੱਲ ਆ ਗਈ ਔਰਤਾਂ ਦੀ ਗੱਲ ਕਰ ਰਿਹਾ ਮੈਂ ਕਹਿ ਰਿਹਾ ਸੀ ਰਾਹੁਲ ਗਾਂਧੀ ਜੀ ਨੂੰ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਮ ਸੇ ਕਮ ਔਰਤਾਂ ਦੇ ਮਾਮਲੇ 'ਚ ਔਰਤਾਂ ਦੇ ਪ੍ਰਤੀ ਕ੍ਰਾਈਮ ਪਹਿਲਾਂ ਵੀ ਸੀ ਹੁਣ ਵੀ ਆ ਇਹ ਤੇ ਲਗਾਮ ਲੱਗਣੀ ਚਾਹੀਦੀ ਔਰ ਸਰਕਾਰ ਤੇ ਜ਼ਿੰਮੇਵਾਰ ਹੈ ਸਮਾਜ ਨੂੰ ਵੀ ਸੋਚਣਾ ਪਊਗਾ ਠੀਕ ਹੈ ਕੇਵਲ ਢਿੰਗਰਾ ਤੁਸੀਂ ਚੰਗੀ ਰਾਜਨੀਤੀ ਨਹੀਂ ਕਰਦੇ ਦੇਖੀਏ ਇਹ ਹੁਣ ਇਹ ਗੱਲ ਜਿਹੜੀ ਮਲਵਿੰਦਰ ਜੀ ਨੇ ਕਹੀ ਹੈ ਇਹਨਾਂ ਦੀ ਗੱਲ ਦੇ ਵਿੱਚ ਮੈਂ ਤੁਹਾਨੂੰ ਇੱਕ ਆਂਕੜਾ ਦਿੰਦਾ ਇਹਨਾਂ ਨੂੰ ਆਪੇ ਹੀ ਸਮਝ ਆ ਜਾਏਗਾ ਜਿਸ ਇਹ ਕਹਿ ਰਹੇ ਆ ਕੋਈ ਪੈਸਾ ਖਰਚ ਨਹੀਂ ਹੋਇਆ ਆ ਨਹੀਂ ਹੋਇਆ ਪੈਸਿਆਂ ਦਾ ਕੀ ਲੈਣਾ ਦੇਣਾ ਸਰਕਾਰ ਦੇ ਵਿੱਚ ਨੀਅਤ ਹੋਣੀ ਚਾਹੀਦੀ ਹੈ ਨੀਅਤ ਇਹਨਾਂ ਦੀ ਖਰਾਬ ਹੈਗੀ ਫਿਰ ਤੁਸੀਂ ਬਣਾਇਆ ਕਿਉਂ ਸੀ ਫੰਡ ਸੁਣਤਾ ਲੋ KP ਸਿੰਘ ਜੀ ਮੈਂ ਮੇਰੀ ਗੱਲ ਨੂੰ ਪਹਿਲਾਂ ਆਂਕੜਾ ਸਮਝ ਲਓ 2007 ਦੇ ਵਿੱਚ ਅਪਰਾਧ ਜਿਹੜਾ ਮਹਿਲਾ ਦੇ ਅਗੇਂਸਟ ਜਿਹੜਾ ਅਪਰਾਧ ਹੈ ਉਹ ਜਿਹੜਾ ਰਿਪੋਰਟ ਕੀਤਾ ਜਾਂਦਾ ਸੀ ਉਹ 21 ਸੀਗਾ ਇੱਕ ਘੰਟੇ ਦੇ ਅੰਦਰ ਇੱਕ ਮਿੰਟ ਦੇ ਅੰਦਰ 21 ਸੀਗਾ ਉਹ ਔਰ ਇਹ ਵੱਧ ਕੇ ਹੁਣ 39 ਹੋ ਗਿਆ
ਤੁਸੀਂ ਇਹ ਦੇਖੋ ਇਹ ਲਗਾਤਾਰ ਵੱਧਦਾ ਜਾ ਰਿਹਾ ਤੇ ਇਹ ਕਹਿੰਦੇ ਆ ਕਿ ਅਸੀਂ ਬਹੁਤ ਵਧੀਆ ਕੰਮ ਕੀਤਾ ਤੇ ਇਹ ਤਾਂ ਨਹੀਂ ਰਿਪੋਰਟ ਜ਼ਿਆਦਾ ਹੋਣ ਲੱਗ ਪਏ ਪਹਿਲਾਂ ਰਿਪੋਰਟ ਨਹੀਂ ਹੋ ਰਹੀਆਂ ਸੀ ਨਹੀਂ ਗੱਲ ਉਹ ਉਸ ਤੇ ਵੀ ਆ ਰਹੇ ਮੈਂ ਤੁਹਾਨੂੰ ਇਹ ਦੱਸਣਾ ਚਾਹ ਰਿਹਾ ਉਸ ਟਾਈਮ ਤੇ ਮੋਦੀ ਜੀ ਨੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ ਉਹਦੇ ਵਿੱਚ ਆਹ ਕਿਹਾ ਸੀਗਾ ਕਿ ਹੁਣ ਹੋਇਆ ਬਹੁਤ ਜ਼ਿਆਦਾ ਮਹਿਲਾ ਤੇ ਵਾਰ ਹੁਣ ਆਏਗੀ ਮੋਦੀ ਸਰਕਾਰ ਉਹ ਰੋਕੂਗੀ ਸਾਰੀ ਚੀਜ਼ ਨੂੰ ਕੀ ਰੋਕ ਲਿਆ ਇਹਨਾਂ ਨੇ ਉਹਨੇ ਹੁਣ ਤੁਸੀਂ ਕਹਿ ਰਹੇ ਹੋ ਆਂਕੜੇ ਵੱਧ ਗਏ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਇਹ ਮੈਡਮ ਨੇ ਵੀ ਹੁਣ ਇਹ ਗੱਲ ਕਹੀ ਕਿ ਆਂਕੜਿਆਂ ਨਾਲ ਮੇਰੀ ਇਹਦੇ ਉੱਤੇ ਸਹਿਮਤਾ ਨਹੀਂ ਹੈ ਇਹ ਦੱਸੋ NCRB ਤਾਂ ਪੂਰੇ ਇੰਡੀਆ ਦੀ ਰਿਪੋਰਟ ਹੈ ਨੈਸ਼ਨਲ ਕ੍ਰਾਈਮ ਬਿਊਰੋ ਜਿਹੜਾ ਹੈਗਾ ਉਹਦੀ ਰਿਪੋਰਟ ਵੀ ਆਹੀ ਗੱਲ ਕਹਿ ਰਹੀ ਹੈ ਕਿ ਫੋਰਥ ਰੈਂਕ ਤੇ ਹੈ ਉਹਦੀ ਗੱਲ ਰਿਪੋਰਟ ਤੇ ਕਹਿ ਰਹੀ ਹੈ ਕਿ ਇੱਕ ਨੰਬਰ ਰੈਂਕ ਤੇ ਹੈ ਤੇ ਇਹ ਜਿਹੜੀ ਫੋਰਥ ਦੀ ਰਿਪੋਰਟ ਹੈ ਉਹਦੇ ਨਾਲ ਹੀ ਤਾਂ ਕਲੈਰੀਫਾਈ ਹੋ ਰਹੀ ਹੈ ਤੁਸੀਂ ਫੋਰਥ ਤੇ ਮੰਨਦੇ ਹੋ ਇੰਡੀਆ ਨੂੰ ਨਹੀਂ ਨਹੀਂ ਮੈਂ ਕਹਿ ਰਿਹਾ ਉਸ ਟਾਈਮ ਤੇ ਫੋਰਥ ਰੈਂਕ ਦੇ ਉੱਤੇ ਜਿਹੜਾ NCRB ਦੀ ਰਿਪੋਰਟ ਸੀ ਉਹ ਵੀ ਸੀਗੀ ਆ ਰਹੀ ਮੇਰੇ ਕੋਲ ਰਿਪੋਰਟ ਫੋਰਥ ਰੈਂਕ ਵਾਲੀ ਰਿਪੋਰਟ ਆ ਉਸ ਟਾਈਮ ਦੀ ਰਿਪੋਰਟ ਹੈ ਔਰ ਜਿਹੜੀ ਇੱਕ ਨੰਬਰ ਦੀ ਰੈਂਕ ਹੈ ਉਹ NCRB ਦੀ ਵੀ ਰਿਪੋਰਟ ਸੇਮ ਹੈਗੀ ਹੈ ਤੇ ਕਿੱਦਾਂ ਕਹਿ ਸਕਦੇ ਹੋ ਤੁਸੀਂ ਵੀ ਉਹ ਵਾਲੀ ਰਿਪੋਰਟ ਗਲਤ ਹੈ ਜਾਂ ਇਹ ਰਿਪੋਰਟ ਗਲਤ ਹੈ ਬਿਲਕੁਲ ਰਿਪੋਰਟ ਸਹੀ ਹੈ ਮੋਦੀ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਹੈ ਔਰ ਇਹ ਆਂਕੜੇ ਵੱਧ ਰਹੇ ਆ ਮਹਿਲਾ ਅਪਰਾਧ ਦੇ ਉਹਦੇ ਉੱਤੇ ਕੋਈ ਅੰਕੁਸ਼ ਨਹੀਂ ਲਗਾਇਆ ਜਾ ਰਿਹਾ ਸਿਰਫ ਤਕੋਸਲਾ ਕੀਤਾ ਜਾ ਰਿਹਾ ਕਿ ਅਸੀਂ ਮਹਿਲਾ ਦੇ ਥਾਣੇ ਖੋਲਤੇ ਆਹ ਕਰਤਾ ਉਹ ਕਰਤਾ ਕੁਛ ਨਹੀਂ ਕੀਤਾ ਇੱਕ ਵੀ ਰਿਪੋਰਟ ਨਹੀਂ ਹੋ ਰਿਹਾ ਔਰ ਕ੍ਰਾਈਮ ਵੱਧ ਰਿਹਾ ਜਿਹੜੀ ਜਿਹੜੀ ਗੱਲ ਕਰ ਰਹੇ ਸੀ ਨਾ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਔਰ ਬਾਰ ਬਾਰ ਹੋ ਰਿਹਾ ਹਨਨ ਹੋ ਰਿਹਾ ਔਰ ਜੇ ਅਸੀਂ ਆਪਣੀਆਂ ਧੀਆਂ ਭੈਣਾਂ ਆਂਗਨਵਾੜੀ ਵਰਕਰ ਦੇਖੀਏ ਉਹਨਾਂ ਦੇ ਉੱਤੇ ਮੈਂ ਹਿਊਮਨ ਰਾਈਟਸ ਨੂੰ ਦੇਖਦੇ ਹੋਏ ਪੰਜਾਬ ਐਂਡ ਹਰਿਆਣਾ ਹਾਈਕੋਰਟ ਰਿਟ ਪਾਈ ਸੀ ਵੀ ਇਹਨਾਂ ਨੂੰ ਜਿਹੜਾ ਸਬਸਿਸਟੈਂਸ ਅਲਾਉਂਸ ਤੋਂ ਇਲਾਵਾ ਇਹਨਾਂ ਨੂੰ ਰਾਈਟ ਟੂ ਲਿਵ ਐਂਡ ਲਾਈਵਲੀਹੁੱਡ ਦਾ ਵੀ ਅਧਿਕਾਰ ਹੈ ਇਹ ਮਿਲਣਾ ਚਾਹੀਦਾ ਔਰ ਉਹਨੇ ਪੈਸੇ ਮਿਲਣੇ ਚਾਹੀਦੇ ਨੇ ਜਿਹਦੇ ਨਾਲ ਇਹ ਆਪਣੇ ਪਰਿਵਾਰ ਚੱਲ ਸਕਣ ਔਰ ਮੈਂ ਬਾਰ ਬਾਰ ਇਹ ਹਿਊਮਨ ਰਾਈਟਸ ਦੀ ਆਵਾਜ਼ ਉਠਾਉਂਦਾ ਰਹਿੰਦਾ ਮਾਨਯੋਗ ਹਾਈਕੋਰਟ ਦੇ ਵਿੱਚ ਔਰ ਕਾਮਯਾਬੀਆਂ ਵੀ ਮਿਲੀਆਂ ਨੇ ਮੈਨੂੰ ਅਗਰ ਜੇ ਅਸੀਂ ਆਪਣੀਆਂ ਧੀਆਂ ਭੈਣਾਂ ਦਾ ਧਿਆਨ ਨਹੀਂ ਰੱਖਾਂਗੇ ਤੇ ਹੋਰ ਕੌਣ ਰੱਖੇਗਾ ਇਸ ਰਿਪੋਰਟ ਨੂੰ ਛੱਡੋ ਤੁਸੀਂ ਇਸ ਰਿਪੋਰਟ ਦੇ ਸਵਾਲ ਇਹਦੇ ਚ ਵੀ ਹੈਗਾ ਜਿਹੜਾ ਤੁਸੀਂ ਪੁੱਛ ਰਹੇ ਹੋ ਰੋਜ਼ਗਾਰ ਦੇ ਮੌਕਿਆਂ ਲਈ ਵਿਤਕਰੇ ਹੋ ਰਹੇ ਹੈ ਜਾਇਦਾਦ ਤੇ ਹੱਕਾਂ ਦਾ ਮੁੱਦਾ ਚੁੱਕੇਗਾ ਉਹ ਵੀ ਇਸ ਰਿਪੋਰਟ ਵਿੱਚ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਇਹ ਗੱਲ ਔਰ ਅਸੀਂ ਇਸ ਰਿਪੋਰਟ ਦੇ ਉੱਤੇ ਕਿੰਦੂ ਪਰੰਤੂ ਨਾ ਕਰੀਏ ਇਸ ਦਾ ਮੰਥਨ ਕਰਕੇ ਮੰਥਨ ਕਰਨਾ ਚਾਹੀਦਾ ਡਾਕਟਰ ਰਾਜਪੂਤ ਜੀ ਨੇ ਕਿਹਾ ਇਸ ਦਾ ਮੰਥਨ ਕਰਕੇ ਅਸੀਂ ਆਪਣੇ ਆਪ ਨੂੰ ਸੁਧਾਰੀਏ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੀਏ ਤਾਂ ਕਿ ਸਾਡੀਆਂ ਧੀਆਂ ਭੈਣਾਂ ਦੇ ਅਧਿਕਾਰਾਂ ਦਾ ਹਨਨ ਨਾ ਹੋਵੇ ਜਸਵੀਰ ਸਿੰਘ ਇਹ ਨਿਰਭਿਆ ਕਾਂਡ ਤੋਂ ਬਾਅਦ ਹੀ ਤੁਹਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਦੇ ਵਿੱਚ ਆ ਜਿਹੜੀ ਉਹ ਕਦਮ ਰੱਖਿਆ ਗਿਆ ਸੀ ਬਿਲਕੁਲ ਤੇ ਇਸ ਨਿਰਭਿਆ ਕਾਂਡ ਤੋਂ ਬਾਅਦ ਅਸੀਂ ਕੁਛ ਨਹੀਂ ਸਿੱਖ ਸਕੇ ਨਹੀਂ ਪਹਿਲੀ ਗੱਲ ਤਾਂ ਦੇਖੋ ਨਿਰਭਿਆ ਕਾਂਡ ਬਾਰੇ ਬੀਜੇਪੀ ਦੇ ਪ੍ਰਵਕਤਾ ਨੇ ਗਲਤ ਤੱਥ ਪੇਸ਼ ਕੀਤੇ ਆ ਨਿਰਭਿਆ ਫੰਡ ਜਿਹੜਾ 2013 ਚ ਬਣਿਆ ਸੀ 10 ਚ ਨਹੀਂ ਬਣਿਆ ਸੀ 13 ਚ ਕਿਹਾ ਮੈਂ ਤੁਸੀਂ ਕਿਹਾ ਮੈਂ ਕਿਹਾ 13 ਚ ਬਣਿਆ 14 ਦੇ ਬਜਟ ਚ 1 ਰੁਪਿਆ ਨਹੀਂ ਖਰਚ ਹੋਇਆ ਸੁਣੋ ਤੁਸੀਂ ਆਪਣੇ ਤੱਥ ਦੱਸੋ ਜੀ ਚਲੋ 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 ਛੱਡੋ ਐਂਡ ਇਹ ਜਿਹੜੀ ਗੱਲ ਕਰ ਰਹੇ ਆ ਅਨਸਪੈਂਟ ਦੀ ਇਹਨਾਂ ਦੀ ਸਰਕਾਰ 1000 ਕਰੋੜ ਦਾ ਫੰਡ ਹਰ ਸਾਲ ਦਿੰਦੀ ਰਹੀ ਉਹਦੇ ਚ ਇੱਕ ਪੈਸਾ ਨਹੀਂ ਖਰਚ ਹੋਇਆ 2017 ਚ ਰਿਪੋਰਟ ਆਈ ਹੈ ਕਿ ਵੀ ਇਹਨਾਂ ਨੇ ਕੁਛ ਨਹੀਂ ਕੀਤਾ ਯੈਸ ਸੋ ਇੱਦਾਂ ਮਤਲਬ ਉਹੀ ਮੈਂ ਕਹਿੰਦਾ ਦੂਸ਼ਣਬਾਜ਼ੀ ਦੀ ਬਜਾਏ ਇੱਥੇ ਬੀਜੇਪੀ ਨੂੰ ਚਾਹੀਦਾ ਕਿ ਇਸ ਗੱਲ ਨੂੰ ਓਨ ਅਪ ਕਰੇ ਠੀਕ ਹੈ ਦੂਜੀ ਗੱਲ ਠੀਕ ਹੈ ਡਾਕਟਰ ਪੈਮ ਇਜ਼ ਟੂ ਐਲਡਰ ਟੂ ਮੀ ਮੈਂ ਖੈਰ ਸੋਚ ਨਹੀਂ ਸਕਦਾ ਕਿ ਵੀ ਇਹਨਾਂ ਨੂੰ ਮੈਂ ਕੰਟਰਡਿਕਟ ਕਰਾਂ ਬਟ ਮੈਂ ਥੋੜ੍ਹਾ ਜਿਹਾ ਇਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਹੈਗਾ ਦੇਖੋ ਜਦ ਵੀ ਕੋਈ ਸਰਵੇ ਹੁੰਦਾ ਨਾ ਉਹ ਐਕਸਪਰਟਸ ਦੀ ਰਾਏ ਦੇ ਉੱਪਰ ਹੀ ਹੁੰਦਾ ਹੁਣ ਸਾਡੇ ਦੇਸ਼ ਵਿੱਚ ਜਿਹੜੇ ਕਾਨੂੰਨ ਬੰਦੇ ਇਹ ਨਹੀਂ ਹੈਗਾ ਕਿ ਸਾਰੇ ਵਕੀਲਾਂ ਨੂੰ ਬਿਠਾ ਕੇ ਅਸੀਂ ਕੋਈ ਵੋਟ ਪਾਉਂਦੇ ਹਾਂ ਉਹਦੇ 'ਚ ਐਕਸਪਰਟ ਐਡਵੋਕੇਟਸ ਤੋਂ ਪੁੱਛਿਆ ਜਾਂਦਾ ਹੈ ਓਬਜੈਕਸ਼ਨਸ ਕਈ ਵਾਰੀ ਲਈਆਂ ਜਾਂਦੀਆਂ ਸੋ ਮੇਰੇ ਹਿਸਾਬ ਨਾਲ ਜਿਸ ਵੇ ਨਾਲ ਹੋਇਆ ਆਫਕੋਰਸ ਆਈ ਮੇ ਬੀ ਰੋਂਗ ਆਈ ਮੇ ਵਿਦ ਡਿਊ ਰਿਸਪੈਕਟ ਟੂ ਯੂ ਡਾਕਟਰ ਸਾਹਿਬ ਅਤੇ ਬਟ ਆਈ ਫੀਲ ਕਿ ਇਹ ਠੀਕ ਹੈ ਠੀਕ ਹੈ ਦੂਜੀ ਗੱਲ ਤੁਸੀਂ ਇਹ ਦੇਖੋ ਕਿ ਵੀ ਜਿਸ ਦੇਸ਼ ਦੇ ਵਿੱਚ ਔਰਤਾਂ ਨੂੰ ਹਾਜੀ ਅਲੀ ਦੀ ਦਰਗਾਹ 'ਚ ਐਂਟਰੀ ਕਰਨ ਲਈ ਕੇਸ ਪਾਉਣੇ ਪੈਣ ਸਾਬਰਮਲੀ ਸਾਬਰੀਮਾਲਾ ਮੰਦਰ ਦੇ ਵਿੱਚ ਕਦਮ ਰੱਖਣ ਲਈ ਕੇਸ ਕਰਨੇ ਪੈਣ ਕਿ ਵੀ ਹਾਂ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਜਾ ਕੇ ਮੱਥਾ ਟੇਕ ਲਈਏ ਅਤੇ ਉੱਥੇ ਇਹੋ ਜਿਹੇ ਦੇਸ਼ ਦੇ ਵਿੱਚ ਤੁਸੀਂ ਅਸੀਂ ਕਹੀਏ ਕਿ ਨਹੀਂ ਸਰਵੇ ਗਲਤ ਹੈ ਜਸਵੀਰ ਸਿੰਘ ਸਾਊਦੀ ਅਰਬ ਵਰਗੇ ਮੁਲਕਾਂ 'ਚ ਹੁਣ ਔਰਤਾਂ ਨੂੰ ਡਰਾਈਵਿੰਗ ਕਰਨ ਵਾਸਤੇ ਇਜਾਜ਼ਤ ਦਿੱਤੀ ਯੈਸ ਤੁਸੀਂ ਉਹਨਾਂ ਤੋਂ ਵਰਸਟ ਮੰਨਦੇ ਹੋ ਇੰਡੀਆ ਦੇਖੋ ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ ਕਿ ਵੀ ਜਿਹੜੇ ਰਾਈਟਸ ਨੇ ਨਾ ਸਾਊਦੀ ਅਰੇਬੀਆ ਦੇ ਵਿੱਚ ਜਾਂ ਕਿਧਰੇ ਹੋਰ ਵੀ ਦੇਖੋ ਹਰ ਇੱਕ ਚੀਜ਼ ਕੰਪੇਅਰ ਕੀਤੀ ਜਾਂਦੀ ਹੈ ਜਿਵੇਂ ਡਾਕਟਰ ਪੈਮ ਨੇ ਬਹੁਤ ਵੱਡੀ ਗੱਲ ਕੀਤੀ ਕਿ ਦਲਿਤ ਵਰਗ ਤਾਂ ਹਜੇ ਜੇ ਇਹ ਲੈਂਦੇ ਕਿ ਦਲਿਤ ਵਰਗ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਡੇ ਚੈਨਲ 'ਤੇ ਕਹਿ ਚੁੱਕਿਆ ਕਿ ਕਿਸ ਕਦਰ ਤੱਕ ਜੈਂਡਰ ਸੈਂਸਿਟਿਵ ਰੇਪਸ ਹੁੰਦੇ ਆ ਠੀਕ ਹੈ ਕੀ ਔਰਤਾਂ ਖੇਤਾਂ 'ਚ ਜਾਂਦੀਆਂ ਹੋਈਆਂ ਸੇਫ ਹੈਗੀਆਂ ਕਿ ਨਹੀਂ ਹੈਗੀਆਂ ਜੇ ਉਹ ਆਏ ਤਾਂ ਫਿਰ ਤਾਂ ਸ਼ਾਇਦ ਅਸੀਂ ਨੰਬਰ 1 ਤਾਂ ਸਭ ਭੁੱਲ ਜਾਈਏ ਫਿਰ ਤਾਂ ਅਸੀਂ ਕਦੇ ਮਤਲਬ ਕਦੇ ਵੀ ਅਸੀਂ ਮਤਲਬ ਕਿਸੇ ਚੰਗੀ ਪੋਜੀਸ਼ਨ 'ਚ ਆ ਹੀ ਨਹੀਂ ਸਕਦੇ ਸੋ ਮਤਲਬ ਮੇਰੇ ਹਿਸਾਬ ਨਾਲ ਕੋਈ ਵੀ ਡਾਊਟ ਨਹੀਂ ਕਰਨਾ ਚਾਹੀਦਾ ਇਹਦੇ ਉੱਪਰ ਸਗੋਂ ਕੰਮ ਕਰਨਾ ਚਾਹੀਦਾ ਇੱਕ ਹੋਰ ਥੋੜ੍ਹਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਉਂਦੇ ਹਾਂ ਇਸ ਸਰਵੇ ਨੂੰ ਕਿੰਨਾ ਸਹੀ ਮੰਨ ਲਈਏ
या नहीं मनगे, एक वक्रा सवाल हुण बनता जा रहा है। पर सवाल यह है कि साडे देश दे विच साडे मुल्क दे विच जे औरतां दी स्थिति ते चिंतन करना बनता है तो फिर सियासत करती क्यों नहीं है? कि सियासत सिर्फ एक मुद्दा बनाउंदी है तो उस मुद्दे तो बाद जो तो मुद्दा उछलता उदो बाद भुल जाती है तो फिर वड्डे वड्डे वादे करके वोटां लैके घरे बह जाते हैं। पर असीं घरे नहीं बहन देवांगे, सवाल पुछांगे जरूर, ब्रेक पा के फिर पुछने। दुनिया भर में औरतों लिए भारत सब तो असुरक्षित मुल्क है। मैम राजपूत, एक सवाल इन्होंने भी पूछा कि मनुखी तस्करी के आधार पर औरतों लिए सब तो खतरनाक मुल्क कहड़ा? इस विच घरेलू काम करने वाली औरतों, जबरन मजदूरी, बंधुआ मजदूरी, जबरन ब्याह ते सैक्सुअल गुलामी नूं शामिल किया गया। इन्दे विच भी इंडिया टॉप कर रहा है, शर्मसार कर रहा है, इन्हें भी गोली मार दी? नहीं, मैं तुम मेरा पहलू नहीं समझ सके हाले भी। मैं कह रही हाँ कि कोई सर्वे आंदा और वो सानू एक कोई कहंदा तो फिर असी कान खड़े करदे हां, असी आप क्यों नहीं सोचदे? डॉक्टर बैमराज, मैनूं तुहाडे इस सवाल ते सवाल हैगा। नहीं ठीक है, मैनूं तुहाडे इस सवाल ते सवाल हैगा, इह सर्वे जदों पछमी देशां विच हुंदे आ उदों असी क्यों चिंतित हो जांदे आ वी बाहरला मुल्क साडे बारे क्यों दसदा पिया, इह सानू चिंता क्यों, असी आप ही दसणा शुरू कर दिंदे आं? इहदा वी मैं जवाब दे दिंदा। हैरानगी दी गल होएगी, मैं राजनीति च बिलकुल नहीं पैणा चाहुंदी। ठीक है, वर्ल्ड इकोनॉमिक सर्वे होंदा, ठीक है, हर साल रिपोर्ट आंदी होंदी, यस, जड़ी लेटेस्ट भी आई सी उन्दे च तुसी देखो ए जड़ा तुसी दस रहे हो इकोनॉमिक पार्टिसिपेशन ते असी 139th रैंक ते हां, ठीक है, 144 कंट्रीज चों, हेल्थ दे उत्ते असी 141 रैंक ते सिर्फ 3 कंट्री साडे तो थल्ले ने। मीडिया विच भी असी बड़े वर्स्ट है, ठीक है, मीडिया दे मामले च ओ भी वर्स्ट है, वर्ल्ड हंगर इंडेक्स ओदे च भी गए असी, ओदे च भी असी हंगर इंडेक्स भी वर्स्ट है। मेरा कहने का मतलब यह है कि पोलिटिकल साइंस स्टूडेंट होने के नाते दो गल्लां मेरे दिमाग च अखरदियां ने। एक भी जे ये कहेंगे, मैं नहीं कहना चाहती कि क्या कितने कोई साजिश है, उन्हूं मैं बिल्कुल रिजैक्ट करना मानती हाँ, पर किसी वेले तो अमरीका सानू यह कह दिंदा सी भी असी ग्रांट तुहानू नहीं देनी क्योंकि तुहाडा ह्यूमन राइट्स का जड़ा रिकॉर्ड है वह ठीक है। ठीक है, ये गल्ला आंदियां सी सिद्धियां कि ह्यूमन राइट्स का रिकॉर्ड ठीक नहीं है, इस विच असी तुहानू ग्रांट नहीं देनी। हुण जिन्नियां सारियां एग्रीमेंट्स हो रही ने, ठीक है, असी कह रहे ने कि इंडिया टॉप ते है, इत्थे हो रहा है, इत्थे एग्रीमेंट हो रही है, उस वेले किसी कंट्री नू नहीं समझ आती कि औरतों की हालात यहोजी है, इन्हे उत्ते ये भी एक फैक्टर होना चाहिए जो किसी कंट्री नाल तुसी संबंध बनाने हो। उस विच एक क्वेश्चन मार्क आ जाता है भी एक पासे तुसी सर्वे च इत्थे रखता, लेकिन जदों तुसी डीलिंग करते हो फिर असी कहना शुरू कर देंगे इंडिया टॉप ते इत्थे है, इंडिया टॉप ते इत्थे है। क्या कोई कंट्री टॉप ते हो सकता है? क्या कोई कंट्री नू डेवलप्ड कंट्री मन्या जा सकता है जदों उसकी 50% पॉपुलेशन जड़ी है इस वायलेंस तो अलावा जिन्ने तुसी क्वेश्चन पाए हुए ने वह बॉटम ते है। मेरा तो एक होर प्रश्न आ जाता है भी एक ही इहदे च की चीज़ है जिहड़ी उह मैनूं कोई सियासत लगदी तुहानूं सर्वे विच सियासत हुंदी है? 548 ਬੰਦੇ ਨੂੰ ਸਿਖਾ ਕੇ ਭੇਜ ਦਿੱਤਾ ਵੇ ਤੁਸੀਂ ਵੀ ਆਹ ਚੀਜ਼ ਸਿਖਾ ਕੇ ਨਹੀਂ ਭੇਜਿਆ, ਨਹੀਂ ਹੁੰਦਾ, ਇੱਕ ਮਿੰਟ ਆ ਰਿਹਾ ਸਿਖਾ ਕੇ ਨਹੀਂ ਭੇਜਿਆ ਫਿਰ, ਪਰ ਕੁਐਸਚਨ ਇਜ਼ ਕਿ ਤੁਸੀਂ ਕਿਹੜੇ ਲੋਕ ਚੁਣੇ, ਕਿਹੜੇ ਲੋਕ ਚੁਣੇ? ਹਾਂ ਕੇਪੀ ਜੀ ਇੱਕ ਜ਼ਿਕਰ ਹੋਣਾ, ਆ ਰਿਹਾ ਪੱਟੀ ਦਾ ਮਾਰ ਰਿਹਾ ਤੂੰ ਜਸੀ ਸਿੰਘ, ਤੇ ਪੋਲਿਟਿਕਸ ਹੁੰਦੀ ਹੈ ਕੋਈ ਜਿਹੜੇ ਉੱਥੇ ਮਾਹਰ ਬੰਦੇ ਬੈਠੇ ਆ ਉਹਨਾਂ ਵਿੱਚ ਕੁਝ ਹੋਵੇ ਵੀ ਹਾਂ ਭਾਈ ਇਹ ਕਿਹੜੀ ਸਾਈਡ ਤੋਂ ਗੱਲ ਕਰੂਗਾ, ਕਿਹੜੀ ਸਾਈਡ ਤੋਂ? ਨਹੀਂ ਦੇਖੋ, ਹੁਣ ਕਈ ਸਰਕਾਰੀ ਏਜੰਸੀਆਂ ਇਹ ਗੱਲ ਕਹਿ ਰਹੀਆਂ ਹੈਗੀਆਂ, ਸਰਕਾਰੀ ਦਰ ਗੱਲ ਕਹਿ ਰਹੇ ਕਿ ਏਜੰਡਾ ਹੈ ਇਹਦੇ ਪਿੱਛੇ। ਦੇਖੋ ਇੱਕ ਤੋਂ ਸਰਵੇ ਪ੍ਰਧਾਨਮੰਤਰੀ ਮੋਦੀ ਦੀ ਫੇਵਰ 'ਚ ਵੀ ਆਏ ਸੀਗੇ ਬਾਹਰੋਂ ਪਿੱਛੇ, ਠੀਕ ਹੈ, ਉਹ GST ਜਿਹਦੇ 'ਚ ਉਹਨਾਂ ਨੇ ਕਾਊਂਟ ਨਹੀਂ ਕੀਤਾ ਸੀਗਾ, ਉਹਨਾਂ ਨੇ ਕਿਹਾ ਹਾਂ, ਉਦੋਂ ਕਦੀ BJP ਨੇ ਨਹੀਂ, ਉਦੋਂ ਤਾਂ BJP ਨੇ ਮਤਲਬ ਉਹਦੇ ਉੱਪਰ ਸਪੈਸ਼ਲੀ ਡਿਬੇਟਸ ਕਰਵਾ ਕਹਿ ਕੇ ਕਰਵਾਈਆਂ ਹਿੰਦੀ ਚੈਨਲ ਸਰਵੇ ਸੱਚੇ ਹੁੰਦੇ ਆ? ਤੁਸੀਂ ਬੜੇ ਸਰਵੇ ਕਰਾਏ, ਮੈਂ ਤੁਹਾਨੂੰ ਦੱਸਦਾ, ਤੁਸੀਂ ਬਹੁਤ ਸਰਵੇ ਕਰਾਏ, ਤੁਹਾਡੀ ਪਾਰਟੀ ਨੇ ਬੜੇ ਸਰਵੇ ਕਰਾਏ, ਮੈਂ ਤੁਹਾਨੂੰ ਦੱਸਦਾ ਕੀ ਹੁੰਦਾ ਹੈ ਸਰਵੇ, ਮੈਂ ਤੁਹਾਨੂੰ ਦੱਸਦਾ ਇਹ ਸਰਵੇ ਨਹੀਂ ਹੈ, ਇਹ ਯੂਨਾਈਟਿਡ ਨੇਸ਼ਨਸ ਨੇ ਕਰਵਾਇਆ, ਇਹ ਕਿਸੇ ਹੋਰ ਨੇ ਨਹੀਂ ਕਰਵਾਇਆ। ਨਹੀਂ ਨਹੀਂ, ਯੂ ਆਰ ਰੋਂਗ, ਮੈਂ ਤੁਹਾਨੂੰ ਦੱਸਦਾ ਨਾਟ ਇਨ ਆਰ ਯੂਨਾਈਟਿਡ ਨੇਸ਼ਨ ਨੇ ਕਿਹਾ ਦਿਸ ਇਜ਼ ਐਨ ਏਜੰਸੀ ਇਨ ਇੰਗਲੈਂਡ। ਹਾਂ, ਮੈਂ ਦੱਸਦਾ ਮੈਂ ਇੱਕ ਮਿੰਟ ਮੈਂ ਦੱਸ ਦੇਣਾ, ਰਿਟਰਸ ਦਾ ਹੈਗਾ ਨਾ ਇਹ, ਤੇ ਰਿਟਰਸ ਨੇ ਉਹਦੇ ਚ ਯੂਨਾਈਟਿਡ ਨੇਸ਼ਨਸ ਦੀ ਸਾਰੇ ਦੇਸ਼ਾਂ ਦਾ ਸਰਵੇ ਕੀਤਾ ਹੈ, 197 ਦੇਸ਼ ਉਹਦੇ ਸਿਰਫ ਯੂਨਾਈਟਿਡ ਨੇਸ਼ਨਸ ਦੇ, ਯੈਸ ਯੈਸ, ਉਹ ਕਰਵਾਏ, ਠੀਕ ਹੈ। ਹੁਣ ਉਹਦੇ ਉੱਪਰ ਕਿਰੰਤੂ ਪਰੰਤੂ ਤੇ ਅਸੀਂ ਦੁਬਾਰਾ ਆ ਗਏ, ਮੈਂ ਉਸੇ ਪੁਆਇੰਟ ਤੇ ਜਾ ਰਿਹਾ ਕਿ ਅਸੀਂ ਇੱਥੇ ਬੈਠ ਕੇ ਹਰ ਇੱਕ ਇੱਕ ਗੱਲ ਮੰਨੀ ਜਾਂਦੇ ਹਾਂ ਕਿ
ਕੁੜੀਆਂ ਦੇ ਨਾਲ ਮਾੜਾ ਅਤਿਆਚਾਰ ਵੀ ਹੁੰਦਾ ਹੈ, ਵਰਤਾਓ ਵੀ ਹੁੰਦਾ ਹੈ, ਬਹੁਤ ਗਲਤ ਵਰਤਾਓ ਹੁੰਦਾ ਹੈ। ਅੱਜ ਵੀ ਉਹਨਾਂ ਦੇ ਹੱਕ ਮਾਰੇ ਜਾਂਦੇ ਹੈ, ਮੰਦਰ ਤੇ ਮਸੀਦਾਂ 'ਚ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ, ਦਲਿਤ ਵਰਗ ਨਾਲ ਹੋ ਰਿਹਾ, ਲੇਡੀਜ਼ ਨਾਲ ਕੋਈ ਸੇਫ ਨਹੀਂ ਹੈ। ਬਟ ਫਿਰ ਅਸੀਂ ਫਿਰ ਮੁੜ ਕੇ ਕਹਿ ਦਿੰਦੇ ਜੀ ਸਰਵੇ ਠੀਕ ਨਹੀਂ ਹੈ। ਮੇਰੇ ਖਿਆਲ ਤੋਂ ਸਰਵੇ ਦੇ ਉੱਪਰ ਕਿੰਤੂ ਪਰੰਤੂ ਕਰਨ ਦੀ ਬਜਾਏ ਅਸੀਂ ਲੈਟਸ ਵਰਕ ਆਊਟ ਔਨ ਬੇਸ। ਜਿਹੜੀ ਜਿਹੜੀ ਤੁਹਾਡੀ ਗੱਲ ਮੈਨੂੰ ਸਮਝ ਆ ਰਹੀ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਅਸੀਂ ਸਭ ਕੁਝ ਮੰਨਣ ਨੂੰ ਤਿਆਰ ਹੈ, ਸਾਡੇ ਤੇ ਵਸਟ ਹੋ ਰਹੀਆਂ ਚੀਜ਼ਾਂ, ਪਰ ਸਰਵੇ ਨਹੀਂ ਮੰਨਣਾ, ਸਰਵੇ ਨਹੀਂ ਮੰਨਣਾ, ਸਰਵੇ ਨਹੀਂ ਮੰਨਣਾ। ਕਿਫਤ ਸਿੰਘੜਾ, ਇਹ ਕਿਹੜੀ ਸਿਆਸਤ ਹੈ? ਮੈਂ ਸਰਵੇ ਨੂੰ ਪਹਿਲੇ ਆਂਦੇ ਹੀ ਫਸਟ ਉਸ ਤੇ ਮੰਨ ਲਿਆ। ਮੈਂ ਤੁਹਾਨੂੰ ਦੂਜੀ ਗੱਲ ਇੱਕ ਕਹਿਣਾ ਚਾਹਨਾ, ਤੁਹਾਡੀ ਤਾਂ ਹੁਣ ਬੰਦੀ ਹੈ ਨਾ ਗੱਲ ਮੰਨਣਾ। ਨਹੀਂ, ਮੈਂ ਤੁਹਾਨੂੰ ਦੂਜੀ ਗੱਲ ਜਾਣਾ ਚਾਹਨਾ। ਤੁਹਾਡੇ ਹੱਥ ਕੱਟੇ ਜਾਣਗੇ, ਉਂਗਲੀਆਂ ਕੱਟ ਦੇਣਗੇ, ਸਜ਼ਾ ਇੰਨੀ ਭਾਰੀ ਮਾੜੀ ਨਜ਼ਰ ਨਾਲ, ਗੱਲ ਸੁਣੋ, ਮਾੜੀ ਨਜ਼ਰ ਨਾਲ ਦੇਖ ਲਓ, ਤਾਂ ਵੀ ਸਜ਼ਾ ਇੰਨੀ ਭਾਰੀ ਹੈ ਕਿ ਉੱਥੇ ਬੰਦੇ ਨੂੰ ਆਪਣੇ ਦਰਵਾਜ਼ੇ ਘਰ ਦੇ ਖੁੱਲੇ ਛੱਡ ਕੇ ਚਲੇ ਜਾਂਦੇ, ਅਪਰਾਧ ਨਹੀਂ ਹੁੰਦਾ ਉੱਥੇ, ਘਰ ਦੇ ਦਰਵਾਜ਼ੇ ਖੁੱਲੇ ਛੱਡ ਕੇ। ਤੁਸੀਂ ਉਹ ਜਿਹਾ ਕੱਟਣ ਵਰਗ ਚਾਹੁੰਦੇ ਹੋ, ਉਹ ਜਿਹਾ ਕੱਟਣ ਵਰਗ ਤੁਸੀਂ, ਗੱਲ ਨਹੀਂ ਕਹਿ ਰਿਹਾ ਵੀ ਉਹ ਜਿੱਥੇ ਗ੍ਰਹਿ ਯੁੱਧ ਆਪਸ ਵਿੱਚ ਹੁੰਦਾ ਹੋਵੇ, ਹੈ ਅੰਦਰੂਨੀ ਸੁਰੱਖਿਆ ਦਾ ਮੁੱਦਾ ਹੋਵੇ। ਸਿੰਘ ਜੀ, ਹੁਣ ਮੈਨੂੰ ਅੱਗੇ ਆਣ ਦਿਓ ਨਾ ਤੁਸੀਂ, ਹੁਣ ਮੈਂ ਅੱਗੇ ਆਣ ਦਿਓ ਨਾ, ਜਿਹੜੀ ਗੱਲ ਤੇ ਆਪਾਂ ਗੱਲ ਕਰ ਰਹੇ ਸੀ ਮੈਂ ਉਸ ਤੇ ਆ ਰਿਹਾ। ਮੈਂ ਤੁਹਾਨੂੰ ਦੁਬਈ ਦਾ ਇਸ ਕਰਕੇ ਐਗਜ਼ਾਮਪਲ ਦਿੱਤਾ ਕਿ ਅਗਰ ਤੁਸੀਂ ਸਖਤ ਸਜ਼ਾ ਦੇ ਹਿਸਾਬ ਨਾਲ ਰੱਖੋ ਤੇ ਇਸ ਤਰ੍ਹਾਂ ਦਾ ਹਿਸਾਬ ਹੋ ਜਾਂਦਾ। ਦੂਜੇ ਪਾਸੇ ਅਗਰ ਆਪਾਂ ਆਈਏ, ਜਿਸ ਤਰ੍ਹਾਂ ਸਾਡਾ ਸਮਾਜਿਕ ਤਾਨਾ ਬਾਨ ਹੈ, ਸਮਾਜਿਕ ਸਿਸਟਮ ਹੈ, ਸਾਡਾ ਦੇਸ਼ ਜਿਹੜਾ ਹੈਗਾ ਬਹੁਤ ਜ਼ਿਆਦਾ ਉਹਦੇ 'ਚ ਪਬਲਿਕ ਹੈਗੀ ਹੈ, 1 ਕਰੋੜ 125 ਕਰੋੜ ਦਾ ਮੁਲਕ ਹੈਗਾ, ਅਗਰ ਆਪਾਂ ਉਸਦੇ ਹਿਸਾਬ ਨਾਲ ਦੇਖਿਆ ਜਾਏ ਤੇ ਉਹਨੇ ਤਰੀਕੇ ਦੇ ਮਾਪਦੰਡ, ਉਹਨੇ ਤਰੀਕੇ ਦੇ ਕੰਮ ਕਰਨ ਲਈ, ਜਿੱਦਾਂ ਅਸੀਂ ਐਮਰਜੈਂਸੀ ਲਗਾਈ ਸੀ ਸਾਡੇ ਟਾਈਮ ਤੇ ਕਿਸ ਤਰ੍ਹਾਂ ਸਮਾਜਿਕ ਤਾਨਾ ਬਾਣਾ ਹਿੱਲ ਗਿਆ ਸੀ, ਔਰ ਇਸ ਤਰ੍ਹਾਂ ਹੋ ਗਿਆ ਸੀਗਾ ਕਿ ਨਸਬੰਦੀ ਜਿਹੜਾ ਹੈਗਾ ਉਸਦੇ ਉੱਤੇ ਐਮਰਜੈਂਸੀ ਲੱਗੀ। ਤੁਸੀਂ ਅਗਰ ਅੱਜ ਗੱਲ ਕਰਦੇ ਆ ਤੇ ਐਮਰਜੈਂਸੀ ਦੇ ਮੁੱਦੇ ਦੇ ਉੱਤੇ ਹੋਰ ਮਾਈਂਡ ਆ ਜਾਂਦਾ, ਜਦੋਂ ਅਸੀਂ ਦੂਸਰੀ ਗੱਲ ਤੇ ਪਹਿਲੂ ਤੇ ਗੱਲ ਕਰਦੇ ਆ ਦੂਸਰੇ ਪਾਸੇ ਚਲੇ ਜਾਂਦੇ ਆ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਐਮਰਜੈਂਸੀ ਦੇ ਮੁੱਦੇ ਤੇ ਫਸ ਜਾਓਗੇ ਰਿਆਂ ਤੁਹਾਨੂੰ? ਨਹੀਂ ਨਹੀਂ, ਮੈਂ ਬਿਲਕੁਲ ਨਹੀਂ ਫਸਾਂਗਾ, ਮੈਂ ਤੁਹਾਡੇ ਨਾਲ ਡਿਬੇਟ ਕਰਾਂਗਾ ਇਸ ਗੱਲ ਤੇ। ਅਗਰ ਅੱਜ ਸਾਡਾ 125 ਕਰੋੜ ਦਾ ਮੁਲਕ ਹੈ ਤੇ ਅਗਰ ਉਹ ਉਸ ਟਾਈਮ ਦੇ ਉੱਤੇ ਆਬਾਦੀ ਜਿਹੜੀ ਹੈ 30 ਕਰੋੜ ਸੀਗੀ, ਅੱਜ 125 ਕਰੋੜ ਤੇ ਪਹੁੰਚ ਗਿਆ ਸੀ। ਇੱਕ ਸਵਾਲ ਜਵਾਬ ਦਿਓ, ਇਹ ਤੁਸੀਂ ਉਸ ਇਹੀ ਚੀਜ਼ ਹੈ। ਠੀਕ ਹੈ, ਕੇਵਾ ਦੀ ਗਰਾ ਤਾਨਾ ਬਾਣਾ ਹੈਗਾ, ਕੇਵਾ ਦੀ ਗਰਾ ਦਵਾਈ ਦੀ ਗੱਲ ਛੱਡੋ, ਦੀ ਗੱਲ ਹੈ ਹੀ ਇੰਡੀਆ ਦੀ, ਦਵਾਈ ਦੀ ਗੱਲ ਛੱਡੋ, ਮੈਨੂੰ ਇੱਕ ਸਵਾਲ ਜਵਾਬ ਦਿਓ ਤੁਸੀਂ। ਬਿਲਕੁਲ, ਅਸੀਂ ਅਫਗਾਨਿਸਤਾਨ, ਸੀਰੀਆ, ਸੋਮਾਲੀਆ, ਸਾਊਦੀ ਅਰਬ ਤੋਂ ਪਿੱਛੇ ਹਾਂ। ਬਿਲਕੁਲ, ਮੈਂ ਤਾਂ ਕਹਿ ਰਿਹਾ ਆਂਕੜਿਆਂ ਦੇ ਅਕੋਰਡਿੰਗਲੀ ਸਾਡਾ ਜਿਹੜਾ ਰੈਂਕ ਹੋ ਰਿਹਾ ਇਹ ਫਸਟ ਇਸ ਲਈ ਹੋ ਰਿਹਾ ਕਿਉਂਕਿ ਇੱਕ ਤਾਂ ਸਮਾਜਿਕ ਸਿਸਟਮ ਸਾਡਾ ਦੂਸਰੇ ਤਰੀਕੇ ਦਾ, ਇੱਕ ਸਾਡਾ ਜਿਹੜਾ ਗਵਰਨਮੈਂਟ ਦੇ ਕੰਮ। ਚਲੋ ਫਿਰ ਮੈਂ ਤੁਹਾਡੇ ਨਾਲ ਛੱਡਣਾ, ਇਹ ਫਿਰ ਸਭ ਤੋਂ ਜ਼ਿਆਦਾ ਗੁਨਾਹਗਰ ਤੁਸੀਂ ਹੋ, ਤੁਸੀਂ ਦੇਸ਼ ਵਿੱਚ ਸਭ ਤੋਂ ਜ਼ਿਆਦਾ ਰਾਜ। ਮੈਂ ਤਾਂ ਕਹਿ ਰਿਹਾ ਇਸ ਗੱਲ ਨੂੰ ਕਿ ਅਗਰ ਸਾਡੀ ਸਰਕਾਰ ਦੇ ਵਿੱਚ ਅਗਰ ਇਹ ਵਧਿਆ ਤੇ ਇਹਨਾਂ ਨੇ ਵੱਡੇ ਵੱਡੇ ਆਸ਼ਵਾਸਨ ਦਿੱਤੇ, ਇਹਨਾਂ ਨੇ ਕਿਹਾ ਕਿ ਹੁਆ ਮਹਿਲਾ ਪਰ ਬਾਰ ਅਬ ਕੀ ਵਾਰ ਮੋਦੀ ਸਰਕਾਰ ਦੇ ਦੱਸਣ ਨੂੰ ਇਹਨਾਂ ਨੇ ਕੀ ਕੀਤਾ। ਹੁਣ ਝੂਠੇ ਆਦਮੀ, ਝੂਠੀਆਂ ਗੱਲਾਂ, ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਵਾਲੇ ਲੋਕ, ਜਾਤੀ ਹਿੰਸਾ ਫੈਲਾਉਣ ਵਾਲੇ ਲੋਕ ਅੱਜ ਇਹ ਬੀਜੇਪੀ ਦੇ ਚਿਹਰੇ ਨਹੀਂ ਹੈਗੇ, ਇਹ ਮੋਦੀ ਦੇ ਚਿਹਰੇ ਨੇ। ਔਰ ਸਿਰਫ ਮੋਦੀ ਦਾ ਚਿਹਰਾ ਬਣਾ ਕੇ ਪੂਰੇ ਇੰਡੀਆ ਦੇ ਵਿੱਚ 4 ਸਾਲ 'ਚ ਜੋ ਇਹਨਾਂ ਨੇ ਹਾਲਾਤ ਕੀਤੇ, ਇਸ ਕਰਕੇ ਆ ਰਿਹਾ, ਇਸ ਕਰਕੇ ਹਾਲ ਠੀਕ ਹੈ। ਮਾਨਵ ਕੰਗ, ਤੁਹਾਡੇ ਤੇ ਬਹੁਤ ਇਲਜ਼ਾਮ ਲੱਗੇ। ਦੇਖੋ, ਪਤਾ ਕੀ ਹੈ, ਇੱਕ ਮਰਿਆਦਾ 'ਚ ਡਿਬੇਟ ਹੋਣੀ ਚਾਹੀਦੀ ਹੈ। ਮੇਰੇ ਤੋਂ ਵੱਡੇ ਭਰਾ ਆ, ਕਈ ਗੱਲਾਂ ਨਾ ਅਨ ਪਾਰਲੀਮੈਂਟਰੀ ਇਹਨਾਂ ਨੇ ਕਰਤੀਆਂ। ਦੇਖੋ, ਹੁਣ ਸਹੀ ਗੱਲ ਤੇ ਆ ਗਏ ਟਿੰਗਰਾ ਸਾਹਿਬ, ਸਮਾਜਿਕ ਜਿਹੜੀ ਸੰਕੀਰਣਤਾ ਹੈ, ਜਿਹੜਾ ਸਮਾਜ 'ਚ ਸੋਚ ਹੈ ਔਰਤ ਦੇ ਪ੍ਰਤੀ, ਕਿਆ ਉਹ 1-2 ਸਾਲਾਂ 'ਚ ਡਿਵੈਲਪ ਹੋ ਗਿਆ? ਇੱਕ ਮਿੰਟ ਚੀਂਗਰਾ ਸਾਹਿਬ, ਹੁਣ ਨਹੀਂ ਬੋਲਣਾ ਤੁਸੀਂ, ਬਹੁਤ ਬੋਲ ਰਿਹਾ। ਇਹ ਪਿਛਲੇ 70 ਸਾਲਾਂ 'ਚ 50 ਸਾਲ ਇਹਨਾਂ ਨੇ ਰਾਜ ਕੀਤਾ ਇੱਕ ਪਰਿਵਾਰ ਨੇ, 70 'ਚ ਵੀ ਕਹਿੰਦੇ ਸੀ ਕਾਂਗਰਸ ਲਿਆਓ ਤੇ ਗਰੀਬੀ ਢਾਓ, ਭੱਠਾ ਬਿਠਾ ਕੇ ਮੁਲਕ ਦਾ ਰੱਖਤਾ। ਉਹ ਚੁੱਪ ਕਰੋ, ਉਹ ਚੁੱਪ ਕਰੋ, ਸਰਕਾਰ ਦਾ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਾਨੂੰਨ ਬਣਾਉਣਾ। ਮੋਦੀ ਸਰਕਾਰ ਨੇ 3 ਤਲਾਕ ਦਾ ਕਾਨੂੰਨ ਲੈ ਕੇ ਆਈ, ਮੋਦੀ ਸਰਕਾਰ ਲੈ ਕੇ ਆਈ, ਮੁਸਲਮਾਨ ਮਹਿਲਾਵਾਂ ਨਾਲ ਜੁੜਿਆ ਮੁੱਦਾ ਸੀ, ਔਰਤਾਂ ਦੇ ਪ੍ਰਤੀ ਅਸੀਂ ਸੰਜੀਦਗੀ ਆ ਕਾਂਗਰਸ ਨੇ ਵਰਤਿਆ ਹਮੇਸ਼ਾ। 2013 ਦੀ ਰਿਪੋਰਟਾਂ ਵੀ ਵਾਰ ਵਾਰ ਗੱਲਾਂ ਕਰੀ ਜਾਂਦੇ ਨੇ, ਹਾਲਾਂਕਿ ਮੈਂ ਰਿਪੋਰਟਾਂ ਤੇ ਜਾਣ ਨਹੀਂ ਚਾਹੁੰਦਾ ਸੀ। ਮੈਂ ਇਹ ਕਹਿ ਰਿਹਾ ਇਹ ਸਮਾਜਿਕ ਪ੍ਰੋਬਲਮ ਵੀ ਆ, ਖਾਪ ਅਲੱਗ ਤਰ੍ਹਾਂ ਦੇ ਰੂਲ ਕਿ ਖਾਪ ਨੂੰ ਡਿਨਾਈ ਕਰ ਦੇਣਗੇ, ਕਦੀ ਨਹੀਂ ਕਰ ਸਕਦੇ। ਜਾਤਵਾਦ ਤੇ ਸਾਡੇ ਬਿਹਾਰ 'ਚ ਜਾਤਵਾਦ ਦੀ ਰਾਜਨੀਤੀ ਚੱਲਦੀ ਆ, ਇਹ ਲਾਲੂ ਨਾਲ ਹੀ ਅਲਾਈਅੰਸ ਕਰਦੇ ਆ। ਮੇਰੀ ਗੱਲ ਸੁਣੋ, 2013 'ਚ 10 ਸਟੇਟਾਂ ਜਿਹੜੀਆਂ ਜਿੱਥੇ ਸਭ ਤੋਂ ਵੱਧ 10 ਸਟੇਟਾਂ ਤੁਹਾਡੀ ਇੱਕ ਮਿੰਟ ਹਰਿਆਣਾ ਦੀ ਗੱਲ ਕੀਤੀ, ਸਵਾਲ ਕਰਨਾ ਪੈਣਾ ਹੈ। ਹਰਿਆਣਾ ਦੇ ਵਿੱਚ ਕੀ ਕੀਤਾ?
ਤੁਸੀਂ ਹਰਿਆਣੇ ਵਿੱਚ ਕੀ ਕੀਤਾ ਤੁਸੀਂ? ਨਹੀਂ ਨਹੀਂ 2013 ਚ NCRB ਦੀ ਰਿਪੋਰਟ ਆਈ, UPA ਦੀ ਸੈਂਟਰ ਸਰਕਾਰ ਸੀ, ਪਹਿਲੇ ਟਾਪ 10 ਸਟੇਟਾਂ ਜਿੱਥੇ ਵੂਮਨਸ ਦੇ ਅਗੇਂਸਟ ਕ੍ਰਾਈਮ ਹੋ ਰਿਹਾ ਸੀ, 7 ਕਾਂਗਰਸ ਰੂਲਡ ਸਟੇਟ ਸੀ, BJP ਦੀ ਇੱਕ ਵੀ ਸਟੇਟ। ਚਲੋ ਠੀਕ, ਇੱਕ ਹੋਰ ਛੋਟਾ ਬ੍ਰੇਕ ਲੈਣਾ, ਮੇਰਾ ਮਤਲਬ ਹੈ ਵੀ ਡਿਬੇਟ ਕੰਸਟ੍ਰਕਟਿਵ ਵਿੱਚ ਜਾਵੇ, ਇਹਦਾ ਸੋਲੂਸ਼ਨ ਕੀ ਆ? ਇਹ ਗੱਲ ਸੋਲੂਸ਼ਨ ਕੀ ਕਰਦਾ ਤੁਹਾਡੀ ਗੱਲ ਸਮਾਜਿਕ, ਮੈਂ ਤੁਹਾਡੀ ਗੱਲ ਮੰਨ ਲੈਣਾ ਸੋਲੂਸ਼ਨ ਕੀ ਕਰਦੇ, ਉਹ ਵੀ ਆਪਾਂ ਕਰ ਰਹੇ ਆ। ਬ੍ਰੇਕ ਤੋਂ ਵਾਪਸ ਆਵਾਂਗੇ, ਹੱਲ ਕੀ ਹੈਗਾ? ਕਿਉਂਕਿ ਮੁਸ਼ਕਲਾਂ ਤਾਂ ਬਹੁਤ ਹੋ ਗਈਆਂ ਖੜੀਆਂ, ਸਰਵੇ ਵੀ ਬਹੁਤ ਹੋ ਰਹੇ ਆ, ਇਹ ਸਰਵੇ ਵਿੱਚ ਅਸੀਂ ਕਿਤੇ ਟੌਪ ਕਰ ਰਹੇ ਹਾਂ, ਕਿਤੇ ਅਸੀਂ ਫਲੋਪ ਹੋ ਰਹੇ ਹਾਂ, ਫਲੋਪ ਉੱਥੇ ਹੋ ਰਹੇ ਹਾਂ ਜਿੱਥੇ ਸਾਨੂੰ ਟੌਪ ਕਰਨਾ ਚਾਹੀਦਾ, ਪਰ ਫਲੋਪ ਉੱਥੇ ਹੋਣਾ ਚਾਹੀਦਾ ਜਿੱਥੇ ਅਸੀਂ ਗਲਤ ਜਗ੍ਹਾ 'ਤੇ ਟੌਪ ਕਰ ਰਹੇ ਹਾਂ, ਇਹ ਸਰਵੇ ਇਹੀ ਦੱਸ ਰਿਹਾ ਹੈਗਾ। ਪਰ ਇਹ ਸਰਵੇ ਕਿੰਨਾ ਸੱਚਾ ਹੈਗਾ, ਸਾਡਾ ਸਵਾਲ ਉਹ ਵੱਖਰਾ ਹੈਗਾ, ਪਰ ਹੁਣ ਇਹਦਾ ਹੱਲ ਕੀ ਹੈਗਾ? ਕਿਉਂਕਿ ਔਰਤਾਂ ਦੀ ਸਥਿਤੀ ਚੰਗੀ ਨਹੀਂ ਹੈਗੀ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਦੁਨੀਆ ਭਰ ਵਿੱਚ ਔਰਤਾਂ ਲਈ ਭਾਰਤ ਸਭ ਤੋਂ ਅਸੁਰੱਖਿਅਤ ਮੁਲਕ ਹੈ, ਇਹ ਸਵਾਲ ਅਸੀਂ ਰੱਖਿਆ ਇਸ ਸਰਵੇ ਤੋਂ ਬਾਅਦ। ਡਾਕਟਰ ਪੈਮ ਰਾਜਪੂਤ, ਇਹ ਆਖਰੀ ਹਿੱਸੇ ਵਿੱਚ ਆ ਅਸੀਂ, ਜਿਹੜੇ ਇੰਨੇ ਕਮਿਸ਼ਨ ਬਣਦੇ ਹੈਗੇ ਆ, ਵੂਮਨ ਕਮਿਸ਼ਨ ਅਤੇ ਹੋਰ ਫੰਡਸ ਰੱਖੇ ਜਾਂਦੇ ਆ ਔਰਤਾਂ ਦੀ ਸੁਰੱਖਿਆ ਲਈ, ਫਿਰ ਗੱਲ ਜੇ ਰਾਜਨੀਤੀ ਦੀ ਕੀਤੀ ਜਾਵੇ, ਰਾਜਨੀਤੀ ਵਿੱਚ ਵੀ ਔਰਤਾਂ ਦੀ ਹਿੱਸੇਦਾਰੀ ਗੱਲ ਕੀਤੀ ਜਾਂਦੀ ਹੈ, ਉਹਦਾ ਬਿੱਲ ਫਸ ਜਾਂਦਾ, ਉਹਨਾਂ 'ਤੇ ਸਿਆਸਤ ਹੁੰਦੀ ਹੈ, ਅਸੀਂ ਫਿਰ ਹੱਲ ਲੱਭੀਏ ਕਿਵੇਂ? ਪਹਿਲੇ ਮੈਂ ਕਮਿਸ਼ਨ ਬਾਰੇ ਇੱਕ ਲਾਈਨ ਕਹਿ ਦਿਆਂ, ਠੀਕ ਹੈ, ਉਹ ਚਾਹੇ ਤੁਹਾਡਾ ਨੈਸ਼ਨਲ ਕਮਿਸ਼ਨ ਫਾਰ ਵੂਮੈਨ ਹੋਏ, ਚਾਹੇ ਤੁਹਾਡੇ ਸਟੇਟ ਕਮਿਸ਼ਨ ਫਾਰ ਵੂਮੈਨ, ਉਹ ਇਸ ਤਰ੍ਹਾਂ ਦੇ ਬਣਾਏ ਗਏ ਨੇ ਕਿ ਉਹ ਆਪਣੇ ਆਪ ਨੂੰ ਪੋਲੀਟੀਕਲ ਦਾਇਰੇ 'ਚੋਂ ਨਹੀਂ ਕੱਢ ਪਾ ਰਹੇ। ਜਿਵੇਂ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਹੈ, ਉਹਦੇ ਕੋਈ ਪਾਵਰਸ ਨੇ, ਉਹਦੀਆਂ ਅਪੁਆਇੰਟਮੈਂਟਸ ਫਰਕ ਨੇ, ਸੋ ਇਹਨਾਂ ਦੀਆਂ ਅਪੁਆਇੰਟਮੈਂਟਸ, ਇਹਨਾਂ ਦੀਆਂ ਪਾਵਰਸ ਉਸ ਤਰ੍ਹਾਂ ਦੀਆਂ ਨਹੀਂ ਗੀਆਂ, ਔਰ ਇਹ ਇੰਡੀਪੈਂਡੈਂਟਲੀ ਕੋਈ ਕਮਿਸ਼ਨ ਜਿਹੜਾ ਕਿਸੇ ਸਟੇਟ ਵਿੱਚ ਵੀ ਕੰਮ ਨਹੀਂ ਕਰ ਪਾ ਰਿਹਾ। ਇਹ ਇੱਕ ਸਾਡੇ ਵਾਸਤੇ, ਔਰਤਾਂ ਦੀ ਜਥੇਬੰਦੀਆਂ ਵਾਸਤੇ ਇੱਕ ਬੜਾ ਮੇਜਰ ਕੁਐਸਚਨ ਹੈ। ਦੂਜੀ ਜਿਹੜੀ ਤੁਸੀਂ ਗੱਲ ਪੁੱਛੀ ਕਿ ਕੀ ਕੀਤਾ ਜਾਣਾ ਚਾਹੀਦਾ, ਇਹੀ ਸੀ ਤੁਹਾਡਾ ਸਵਾਲ? ਹੱਲ ਜਿਹੜਾ ਹੈ, ਜੇ ਹੱਲ ਆਪਾਂ ਇਸ ਤਰ੍ਹਾਂ ਹੀ ਡਿਬੇਟ ਕਰਦੇ ਰਹਾਂਗੇ ਵੀ ਕਾਂਗਰਸ ਨੇ ਕੀ ਕੀਤਾ, ਜਾਂ BJP ਨੇ ਕੀ ਕੀਤਾ, ਜਾਂ ਆਪਨੇ ਕੀ ਕੀਤਾ, ਜਾਂ ਕਿਸੇ ਹੋਰ ਸਰਕਾਰ ਨੇ ਕੀਤਾ, ਅਤੇ ਔਰਤਾਂ ਦੀ ਸਥਿਤੀ ਇਵੇਂ ਹੀ ਰਹੇਗੀ, ਇਹ ਬਦਲੇਗੀ ਨਹੀਂ, ਇਹਦੋਂ ਵੀ ਬਦਤਰ ਹੁੰਦੀ ਜਾਏਗੀ। ਇਸ ਪਿੱਛੇ ਹਰ ਇਨਸਾਨ ਪੋਲੀਟੀਕਲ ਪਾਰਟੀ ਤੋਂ ਉੱਠ ਕੇ, ਔਰ ਜਿਹੜੇ ਸਾਡੇ ਕਾਨੂੰਨ ਬਣੇ ਹੋਏ ਨੇ ਉਹਨਾਂ ਨੂੰ ਸਹੀ ਮਾਇਨੇ ਦੇ ਨਾਲ ਸਿਸਟਮ ਨੂੰ ਜਦ ਤੱਕ ਉਸ ਤਰ੍ਹਾਂ ਹੀ ਜੈਂਡਰ ਰਿਸਪੋਂਸਿਵ ਨਹੀਂ ਬਣਾਇਆ ਜਾਂਦਾ, ਉਹ ਮੁਲਕ ਜਿਹੜਾ, ਮੈਂ ਹਮੇਸ਼ਾ ਇਸ ਤੁਹਾਡੇ ਪਲੇਟਫਾਰਮ 'ਤੇ ਅੱਗੇ ਵੀ ਕਹਿ ਚੁੱਕੀ ਹਾਂ ਕਿ ਜਿੱਥੋਂ ਤੱਕ ਔਰਤਾਂ ਦੀ ਵਾਇਲੈਂਸ ਹੈ, ਇਨਇਕੁਆਲਿਟੀ ਹੈ, ਇਹਨੂੰ ਤਾਂ ਇੱਕ ਤਰ੍ਹਾਂ ਦਾ ਨੈਸ਼ਨਲ ਐਮਰਜੈਂਸੀ ਮੁੱਦਾ ਬਣਾ ਕੇ ਲਿੱਤਾ ਜਾਣਾ ਚਾਹੀਦਾ ਹੈ, ਔਰ ਉਸ ਦੇ ਹਿਸਾਬ ਨਾਲ ਐਕਸ਼ਨ ਪਲਾਨ ਜਿਹੜਾ ਬਣਨਾ ਚਾਹੀਦਾ। ਹਾਲੇ ਤੱਕ ਐਕਸ਼ਨ ਪਲਾਨ ਨਹੀਂ ਬਣਿਆ। ਮੈਂ ਤੁਹਾਨੂੰ ਪਤਾ ਹੋਏਗਾ ਕਿ ਚੇਅਰ ਕੀਤੀ ਸੀ ਕਮੇਟੀ ਗਵਰਨਮੈਂਟ ਆਫ ਇੰਡੀਆ ਦੀ, ਹਾਈ ਲੈਵਲ ਔਨ ਦੀ ਸਟੇਟਸ ਆਫ ਵਿਮੈਨ, ਉਹਦੇ ਵਿੱਚ ਖਾਸ ਇਹ ਡਿਮਾਂਡ ਕੀਤੀ ਗਈ ਸੀ ਕਿ ਤੁਸੀਂ ਸਿਰਫ ਪੋਲਿਸੀ ਨਹੀਂ ਬਣਾਓ, ਵਾਇਲੈਂਸ ਨੂੰ ਖਤਮ ਕਰਨ ਵਾਸਤੇ ਤੁਹਾਨੂੰ ਐਕਸ਼ਨ ਪਲਾਨ ਲਿਆਉਣਾ ਪਏਗਾ, ਨੈਸ਼ਨਲ ਤੋਂ ਲੈ ਕੇ ਲੋਕਲ ਤੱਕ ਲਿਆਉਣਾ ਪਏਗਾ। ਔਰ ਅੱਜ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਕਰਨਾ ਮੰਗ ਰਹੀ ਹਾਂ ਕਿ ਸਰਕਾਰਾਂ ਤਾਂ ਨਹੀਂ ਹਿੱਲੀਆਂ, ਪਰ ਅਸੀਂ ਚੰਡੀਗੜ੍ਹ ਵਿੱਚ ਅੱਜ ਹੀ ਮੈਂ ਮੇਅਰ ਨੂੰ ਇਸ ਪਿੱਛੇ ਮਿਲ ਕੇ ਆਈ ਹਾਂ ਕਿ ਕੀ ਅਸੀਂ ਆਪਣੇ ਸਿਵਲ ਸੁਸਾਇਟੀ ਜਿਹੜੀ ਹੈ ਕਾਰਪੋਰੇਸ਼ਨ ਨਾਲ ਮਿਲ ਕਰਕੇ, ਕਿਆ ਅਸੀਂ ਉਸ ਤਰਫ ਕਦਮ ਚੁੱਕ ਸਕਦੇ ਹਾਂ ਕਿ ਸਾਡੇ ਜਿਹੜੇ ਚੰਡੀਗੜ੍ਹ ਦੇ ਸੈਕਟਰ ਦੇ, ਚੰਡੀਗੜ੍ਹ ਦੇ ਵਾਰਡ ਦੇ, ਚੰਡੀਗੜ੍ਹ ਦੀ ਜਿਹੜੀ ਜਨਤਾ ਹੈ ਉਹਨੂੰ ਮਿਲਾ ਕਰਕੇ ਕੋਈ ਅਸੀਂ ਐਕਸ਼ਨ ਪਲਾਨ ਬਣਾਈਏ ਔਰ ਉਹਦੀ ਇੰਪਲੀਮੈਂਟ ਕਰੀਏ ਤਾਂ ਕਿ ਇੱਥੇ ਵਾਇਲੈਂਸ ਫ੍ਰੀ ਇੱਕ ਹਿੰਦੁਸਤਾਨ 'ਚ ਅਸੀਂ ਐਗਜ਼ਾਮਪਲ ਸੈੱਟ ਕਰ ਦਈਏ ਕਿ ਹੋ ਸਕੇ। ਸਾਡੀ ਕੋਸ਼ਿਸ਼ ਜਿਹੜੀ ਤੁਸੀਂ ਕੋਸ਼ਿਸ਼ ਦੀ ਗੱਲ ਕਰ ਰਹੇ ਹੋ, ਇਹਨੂੰ ਐਂ ਲੱਗਦਾ ਪਿਆ ਵੀ ਸਰਕਾਰਾਂ ਤੋਂ ਤੁਸੀਂ ਆਸਵੰਦ ਨਹੀਂ ਰਹੇ ਹੋ। ਸਰਕਾਰਾਂ ਕੁਛ ਨਹੀਂ ਕਰ ਰਹੀਆਂ, ਇਹ ਡਿਬੇਟ ਤੋਂ ਵੀ ਤੁਸੀਂ ਸੁਣ ਲਓ, ਅਸੀਂ ਇੱਕ ਦੂਜੇ ਵੱਲ ਹੀ ਕਰੀ ਜਾ ਰਹੇ। NCRB ਦੇ ਡਾਟਾ ਨੂੰ ਸਿਰਫ ਕਹੀ ਜਾ ਰਹੇ, ਕਹਿੰਦਾ ਸੀ NCRB ਦਾ ਡਾਟਾ ਹਾਲੇ ਵੀ ਪੂਰਾ ਡਾਟਾ ਨਹੀਂ ਗਾ, ਇਹ ਸਿਚੁਏਸ਼ਨ ਇਸ ਤੋਂ ਕਿਤੇ ਜ਼ਿਆਦਾ ਖਰਾਬ ਹੈ, ਅਨਰਿਪੋਰਟਡ ਕੇਸਿਸ ਹੈ। ਲੇਕਿਨ ਰਿਪੋਰਟ ਦੇ ਹੋਣ ਤੋਂ ਬਾਅਦ ਵੀ ਜਦ ਤੱਕ ਅਸੀਂ ਔਰਤਾਂ ਦੇ ਹੱਕਾਂ ਦੀ ਗੱਲ ਆਉਂਦੀ ਹੈ, ਔਰਤਾਂ ਦੀ ਹਿੰਸਾ ਦੀ ਗੱਲ ਆਉਂਦੀ ਹੈ, ਇਹਨੂੰ ਅਸੀਂ ਆਪਣੇ ਰਾਜਨੀਤੀ ਤੋਂ ਅਲੱਗ ਨਹੀਂ ਕਰਾਂਗੇ। ਜਿਵੇਂ ਪੱਟੀ ਸਾਹਿਬ ਨੇ ਕਿਹਾ, ਉਹ ਕੇਸ ਆ ਗਿਆ, ਫਿਰ ਉੱਥੇ ਇਨਫਲੂਐਂਸ ਆ ਗਿਆ, ਵੀ ਉਹ ਅੰਕੜਿਆਂ ਨੂੰ ਭੁੱਲ ਕੇ ਜ਼ਮੀਨ 'ਤੇ ਜਾਣਾ ਪਊਗਾ, ਜ਼ਮੀਨ 'ਤੇ ਜਾਣਾ। ਪੱਟੀ ਸਾਹਿਬ, ਅੰਕੜਿਆਂ ਨੂੰ ਹੁਣ ਛੱਡ ਦਈਏ, ਸਰਵੇ ਨੂੰ ਵੀ ਛੱਡ ਦਈਏ, ਜ਼ਮੀਨ 'ਤੇ ਜਿਹੜੀ ਸਥਿਤੀ ਹੈਗੀ ਆ ਉਹ ਬਹੁਤ ਬਦਤਰ ਹੁੰਦੀ ਜਾ ਰਹੀ ਹੈ, ਉਹ ਸਰਵੇ ਆਪ ਕਰੀਏ, ਆਪ ਮੰਥਨ ਕਰੀਏ, ਇਹ ਕਹਿ ਰਹੇ ਡਾਕਟਰ ਪੈਮ ਰਾਜਪੂਤ। ਡਾਕਟਰ ਸਾਹਿਬ ਨੇ ਬਿਲਕੁਲ ਠੀਕ ਗੱਲ ਕਹੀ ਹੈ, ਔਰ ਮੈਂ ਇਹਦੇ ਵਿੱਚ ਇੱਕ ਗੱਲ ਕਹਿ ਕੇ ਹੋਰ ਵਾਧਾ ਕਰਨਾ ਚਾਹੁੰਦਾ।
सानू आम लोगों नू ये सोचना चाहिए जे साड़ियाँ सरकारां किते भी फेल हो रही हैं किसी तरह भी फेल हो रही हैं इन्हां नू फेल होंदे ही असी ये ना वेखी भी सरकार ने कुछ करना है असी आप की कर रहे हैं ये साड़ी सब तो जिम्मेवारी वड्डी है भारतीय नागरिक होने की वजह करके। दूजी चीज़ मैं ये गल इत्थे भी कहनी चाहवांगा भी जिन्ने विमेन कमीशन ने वो अपॉइंटमेंट्स ज़्यादा तो डिस अपॉइंटमेंट्स घट तो डिसअपॉइंटमेंट्स ज़्यादा ने ओ क्यों ऐसी गल है और की और लग्जरी होकर निबड़ गई है या उन्होंने कोई रह नहीं गई वक्त नहीं रह गई या उन्होंने रिपोर्टा बनिया बनाई दे दित्तियां जांदियां भी तुसी सिर्फ यही साइन करनी है और अपनी कोई इंडिपेंडेंट थॉट नहीं थोड़ी। तीसरी चीज़ यह है ए सिंपल स्टेटमेंट ऑफ विक्टम इज सफिशेंट टू गैट ए परसन कन्विक्टिड और जे ऐसी चीज़ चलेगी जिमें दिल्ली हाई कोर्ट ने अज तो 20-25 साल पहलों यह फैसला किया उस चीज़ को परे क्यों कर दिता गया नकार क्यों दिता गया कानून अपनी जिम्मेवारी इसलिए नहीं निभा रहा क्योंकि इट इज कैमोफ्लेज्ड विद द पोलिटिकल इन्फ्लुएंस। ठीक है मालवंत सिंह कांग मैं लगता इस सर्वे से शर्म करो ना करो तो तुम्हें इस गलते सारे सियासतदानों शर्म करनी चाहिए है कि सियासत हूँ आस टुटती जा रही है। देखो सियासतदान भी आम लोगों चो हूँ क्यों होंगे ये लोगों ने तय करना होंगे भी असं अपना रिप्रजेंटेटिव किस तरह का बनाइए नंबर एक दूजी जी गल के पी जी तुम उस गल वास्ते फिर डिबेट मैं उस पास लैके जाना चाहता सी जो समाजिक ताना बाना है ना वो ये बड़ी वड्डी भूमिका निभा। मैं एक उदाहरण दिना तुहानू पंजाब यूनिवर्सिटी का स्टूडेंट लीडर रहा मैं उत्थों के बॉयज होस्टल च बच मुंडियां नू रात जदों मर्जी आ सकदे जदों मर्जी जा सकदे आ लेकिन कुड़ियां दे होस्टल च 9 बजे तो बाद या मेरे टाइम 9 बजे तो बाद से अज पता नहीं 11 बजे तक हो गया बिकॉज ऑफ कि पेरेंट्स कहिंदे आ भी नहीं कुड़ियां नू आजादी नहीं देनी। ये समाजिक ताने बाने नाल जुड़िया भी सवाल है नंबर एक मतलब साडी सोसाइटी भी इस तरीके नाल लाउ नहीं करदी। नंबर एक भट्टी साहब वाली जिहड़ी गल है कानूनी अज इन्ने फ्रॉड केस है हाई कोर्ट च जिहदे च लेडीज ने मुंडे ते केस पाया होया भी इन्हें मेरे तो डोरी तो फ्रॉड केस निकलिया भी मेरे को फ्रॉड मेरे को डोरी मांगता है मेरे तो डोमेस्टिक वायलेंस होया। मैं कहना भी इन्हू भी तो चेक करने की जरूरत हैगी हैगी है ये समाजिक जागरूकता की जरूरत है। इंपावरमेंट का मतलब यह है भी वह अपनी जिम्मेवारी के प्रति भी इंपावर हो ना कि कपड़े के प्रति। ठीक है केवल तिंगड़ा कल सियासत जरूरी नहीं हैगी समाजिक अवेयरनेस फैलाओ ना तुम मुहिम छेड़ दो कोई समाजिक कंपेन छेड़ो कोई तो सियासत कर दो नहीं देखो ये साढ़े ते इल्जाम लगते सीगे कि असी ज्यादा वड्डा टाइम ते मुल्क ते राज किता काम किता सानू लोगों ने चुनिया सीगा इस करके असी काम किता लेकिन केवल तिंगड़ा मैं तुहानू दस्सदा इस तों बाद बड़ा मुकाबला हैगा भी इन्हां ने इल्जाम लाए सी असी कोर्ट में जवाब देना बस पहला सवाल भी यही जवाब सी होंगे यार एक सेकंड मैं इन्हां दी गल दा जवाब ही दे रहा हूं बोलो बोलो उस तो बाद मैं कहना चाहना कि जे असी काम किता उस ते विच अगर समाजिक मामलों के विच अगर वो आंकड़ा वध्या तो वह आंकड़ा अगे भी वध रहा है इन्होंने फिर की किया 4 सालों के अंदर इन्होंने केड़ी ऐसी काम करते जेड़े इस टाइम ते होने चाहिए सी जेड़ी मुहिम इन्हां नू लेयानी चाहिए सी जिहदे नाल इह आंकड़ा यानी कि केवल जी केवल जी तुसीं इह कहना चाह रहे हो कि तुहाडे वाले जो पोजीशन सी कि उस नू इह अग्गे वधाया इन्हां ने सही नहीं कीता इन्हां ने जे देखो इह किसी दे हत्थ विच नहीं है अगर कोई महिला दे खिलाफ कोई अपराध हो रहा है इह समाजिक ताना बाणा इन्हां ने भी किया मैं भी यही गल कह रहा हां हुण दोनों इकसुर हो गए लेकिन लेकिन मैं इह गल कहना चाहुंदा हां तिंगड़ा साहब मैनूं पहली समझ नहीं आ रही अपराध दी जिहड़ी खेत्र है उह सरकार दे हाथ विच पुलिस अपनी कार्रवाई करन दा मतलब है लेकिन जिथे तक सरकार दी जिहड़ी विल है उह सरकार अपने वल्लों पूरा जोर लांदी है लेकिन जिथे असीं 40 साल इह इल्जाम लांदे सीगे साडे ते कि इन्होंने ज्यादा टाइम राज किया वो आंकड़े हुण वध क्यों रहे हैं मैं गल पूछना चाह रहा हूं इन्होंने की ऐसा काम किया जिहदे नाल आंकड़े घटदे ठीक है जस्टिस आंकड़े तो लगातार वधदे जा रहे हैं जदों 21 दा आंकड़ा सीगा हुण 39 क्यों हो गया ठीक है जस्टिस इन्होंने वड्डे काम किए होंदे तो 21 तो घट के 17 होंदे 15 होंदे अज 39 क्यों हो गए 39 तों 50 हो गए ठीक है जस्टिस सिंह इह सियासत दी नाकामी है जां समाज दी नाकामी देखो इत्थे मैं तो सोच रहा डॉक्टर पैम ना सोच रहे होने कि ये चार इत्थे बंदे बह के ना बड़ा मतलब वुमेन राइट्स बारे गल कर रहे हैं तो करे जाते सर पहली गल निकलनी है घर भाई भाई पानी लिया के दे मैनू नहीं मैं तो वैसे कह रहा डॉक्टर पैम जरूर सोच रहे होने एंड एंड टू सम एक्सटेंट नॉट ओनली टू सम एक्सटेंट सॉरी मैं चार कह बैठा तीन भट्टी साहब भी है सॉरी पॉलिटिशियन नहीं है एंड शी इज राइट ऑलसो ए कोई डाउट नहीं चैरिटी बिगन्स एट होम सारे बंदे इत्थे आके जो मर्जी डायलॉग मारते रहन घर जाके मर्द होने का जड़ा
ਇੱਕ ਸਾਨੂੰ ਯਾਨੀ ਕਿ ਘਰੋਂ ਸ਼ੁਰੂਆਤ ਕਰਨੀ ਪਊਗੀ, ਘਰੋਂ ਸ਼ੁਰੂਆਤ, ਫਿਰ ਕੁਝ ਬਦਲੂਗਾ, ਫਿਰ ਇਹ ਸਰਵੇ ਆ ਜਿਹੜੇ ਗਲਤ ਸਾਬਤ ਹੋਣਗੇ। ਚੈਰਿਟੀ ਬਿਗਿੰਸ ਐਟ ਹੋਮ। ਚਲੋ ਬਹੁਤ ਧੰਨਵਾਦ ਜਸਟਿਸ ਸਿੰਘ ਤੁਹਾਡਾ। ਅਸਲ ਜਿਹੜੇ ਵਾਇਲੈਂਸ ਜਿਹੜੀ ਆ ਰਹੇ ਅੰਕੜੇ ਆਪਣੇ ਦੇਸ਼ ਦੀ ਰਿਸਰਚ ਹੈ, ਉਹ ਵਾਇਲੈਂਸ ਘਰੋਂ ਜ਼ਿਆਦਾ ਹੋ ਰਹੀ ਹੈ, ਜ਼ਿਆਦਾ ਹੋ ਰਹੀ ਹੈ। ਚਲੋ ਬਹੁਤ ਧੰਨਵਾਦ ਡਾਕਟਰ ਪ੍ਰੇਮਰਾਜ ਪੁੱਤ ਤੁਹਾਡਾ, ਕੇਵਲ ਸਿੰਘ ਤੁਹਾਡਾ, ਜਸਟਿਸ ਸਿੰਘ ਤੁਹਾਡਾ, ਮਾਲਵੀ ਸਿੰਘ ਕੰਨ ਤੁਹਾਡਾ, ਜਗਮੋਹਨ ਸਿੰਘ ਪੱਟੀ, ਸਾਰੇ ਵਾਲਾਂ ਦਾ ਬਹੁਤ ਸਵਾਗਤ ਕਰਦੇ ਹਾਂ ਅਸੀਂ, ਬਹੁਤ ਧੰਨਵਾਦ ਵੀ ਕਰਦੇ ਹਾਂ ਉਹਨਾਂ ਨੇ ਇਸ ਡਿਬੇਟ 'ਤੇ ਪਾਰਟੀਸਪੇਟ ਕੀਤਾ। ਅਤੇ ਸਭ ਤੋਂ ਸਵਾਲ ਅਹਿਮ ਜਿਹੜਾ ਬਾਕੀ ਰਹਿ ਗਿਆ ਹੈਗਾ ਕਿ ਸਰਵੇ 'ਤੇ ਅਸੀਂ ਸ਼ਰਮ ਕਰੀਏ ਜਾਂ ਏਜੰਡਾ ਕਹਿ ਕੇ ਪੱਲਾ ਝਾੜ ਲਈਏ, ਇਹ ਫੈਸਲਾ ਤੁਹਾਡੇ ਹੱਥ ਹੈ। ਬਹੁਤ ਧੰਨਵਾਦ।